तो देख रहे हो जस्ट टीवी, मैं केपी सिंह तुहाड़ा स्वागत करता। कॉलेज यूनिवर्सिटी स्कूलों के विच ये बहस आम चल पी है कि स्टूडेंट लीडर पैदा नहीं हो रहे, स्टूडेंट लीडर पैदा होने चाहिए है। ये चर्चा जिहड़ी अग्गे वधदी हुई दिखाई दिंदी है, पर इस सब दे विचाले एक सवाल उठ खड़ा हुंदा कि स्टूडेंट लीडर पैदा कैसे हो, क्योंकि स्टूडेंट लीडर पैदा होने की सोच के विचाले एक सोच आ खड़ी है कि तुसी जीन्स ना पाओ, तुसी कैपरी ना पाओ, तुसी टी शर्ट ना पाओ, तुसी टॉप ना पाओ, ये कुड़ियां ते बैन लगाया जा रहा, होस्टल किन्ने बजे होना किन्ने बजे नहीं होना। का बहुत सारे सवाल है जो कुड़ियां पुछदियां है कि कुड़ियां सियासत के खेत्र में अगे किवें आउण। इहो जिहे सवाल जो सामने आते हैं तो फिर पंजाब के दो अदारे है जिहड़े उन्होंने चर्चा इस दौरान आम चलती पई है, तो वह अदारे किहड़े है उन्होंने बारे तुहानूं दस्सांगे। असीं कुछ सवाल पुछांगे, कुड़ियां कित्थे कैद? कुड़ियों लिए आज़ादी आज बहस इस गल कर रहे हैं टू द पॉइंट विच किहड़े बिंदुओं से गल करनी तो दस दी। अमृतसर के सरकारी मेडिकल कॉलेज में ड्रैस कोड का फरमान जारी होया, जीन्स टॉप कैपरीज ते टी शर्ट पा के क्लासा चाहते रोक लगाई गई है। ये कुड़ियों के नाल ना मुंडियां ते भी कुछ चीज़ा लागू की गई ने, वो तुम दस देंगे। मेडिकल कॉलेज के फरमान से विद्यार्थियों गुस्सा, नहीं मन्नांगे तुगलकी फरमान। तो इधर पंजाबी यूनिवर्सिटी पटियाला च कुड़ियों के होस्टल की टाइमिंग लिए मुजाहरे हो रहे हैं, बहुत दिन हो गए मुजाहरे चलते पे। गर्ल्स होस्टल की टाइमिंग की मांग से विद्यार्थी जथेबंदियां यामो सामने हैं, जथेबंदियां चो टकराव तो बाद यूनिवर्सिटी प्रशासन ने छुट्टियां भी कर दित्तियां सन। तो दोनों अदारियां दे विद्यार्थी की कह रहे हैं, पहला वो सुन लिया। सर इतने कुछ पार्टियां वालों डी एस ओ पार्टी के नाल दियां पार्टियां वालों उन्होंने वालों एक नजायज़ मंग चकी जा रही है जी कि कदे भी मनन योग नहीं है कि कहिंदे 24 घंटे जिहड़ा कुड़ियां दा हौसला वो खुला रहना चाहिए। तो असी उस दे विरोध वालों अज सारियां जिहड़ियां पार्टियां वो असी इकट्ठियां होकर जिहड़ी अथॉरिटी उन्होंने मिल के आए, असी मंग की है कि इन्हां दा जिहड़ी मंग है इसनूं ना मनिया जाए। देखो सब तो वड्डा आर्गूमेंट इत्थे आ रहा कि कुड़ियां ने बाहर आके करना की है, साडे लई इह लोड़ दा मसला नहीं, साडे लई इह चॉइस दा मसला है। जिमें तुहाडे फंडामेंटल राइट्स ने UGC तुहानू गाइडलाइन दिंदी आ, इत्थे स्टूडेंट पढ़न आ रहा उन्होंने प्रॉपर आपदे चंगे जां भले दा पता है, और बेसिकली ह्यूमन राइट्स दा मसला उहदे बिहाफ ते असीं इस चीज़ की मांग कर रहे हैं कि कुड़ियां नू भी बराबर उन्हां दी इक्वल आजादी जिहड़ी होनी चाहिए है। बस असीं इस संघर्ष नू तिखा करांगे, साडी अल्टीमेट डिमांड 24 घंटे आ, असीं इहनू आने वाले भावें कई सालों के पूरा करिए, पर असीं इत्थे लड़दे रहांगे, असीं आपदे इस एजेंडे तो कदे भी पिछे नहीं हटांगे। अगर बाकी कॉलेजेस विच भी अगर अलाउड है तो सानू क्यों नहीं है, ये तो पूछना चाहिए, साडा ये हक है, असी पा सकते हैं। जब तक कोई स्किन शो नहीं होंगे, जब तक कोई वल्गैरिटी शो नहीं हो रही, तो तद तक तो असी डीसेंट वेयर चाहते हैं। एंड आई डोंट थिंक कि जीन्स एक डीसेंट नहीं है कुछ पाना, टॉप्स पाने चाहिए। सर सहमत तो कोई भी नहीं जी है, बट ठीक है उन्होंने भी मननी चाहिए, लेकिन आ सलवार कमीज तो मतलब कह दें लड़कियाँ सारिया कि मतलब कभी पाया भी नहीं किसी कोई मतलब बाहर भी है आउट ऑफ स्टेट भी है जिन्हें नहीं पाया है कभी, इन्होंने चाहिए ठीक है रखो तुम थोड़ा जीन्स वगैरह रखो, बट इन रखो कि जिदा कटी फटी जीन्स पादी लड़कियां वो नो अलाउड करो, बट हाँ चाहिए है कि जीन्स कर। सवाल एक ही पूछा कि इस बहस के वाला सवाल यह है कि विद्यक अदारों में कुड़ियों की आज़ादी के की मायने है। इस सवाल पर ही चर्चा करा, खास पैनल साढ़े मौजूद है, उन्होंने तारफ करा रहे डॉक्टर पैम राजपूत, इन्होंने लंबा समा पंजाब यूनिवर्सिटी के पढ़ाया है, इन्हों पता है विद्यार्थियों दी समस्यावां की होंदियां, विद्यार्थियों समस्यावां की होंदियां, तो किस तरीके विद्यक अदारे चलते हैं। डॉक्टर पैम राजपूत ये साडे इत्थे मौजूद रहणगे वूमन इशू एक्सपर्ट के तौर पर। डॉक्टर पैम राजपूत तुहाडा बहुत स्वागत है। डॉक्टर तारा सिंह संधू, ये कांग्रेस की नुमाइंदगी करते हैं, सियासत की जमात है की है, पर सियासत तो सवाल पूछने लाजमी है क्योंकि सियासत तय करती है कि ये माहौल किहो जिहा सिरजिया जाना चाहिए है। डॉक्टर तारा सिंह संधू तुहाडा बहुत स्वागत है। डॉक्टर पहला गर्ग उन्होंने हजे आना है, जो आ जाएंगे उन्होंने स्वागत भी करा। लवनीत ठाकुर ये डेमोक्रेटिक यूथ फैडरेशन ऑफ इंडिया के चंडीगढ़ के हैड ने, तो लवनीत ठाकुर SFI के प्रेजिडेंट भी रहे हैं, जिन्होंने कि खब्बे पक्षी धिर मनिया जाता, तो मसला राइट विंग लैफ्ट विंग का भी खड़ा हो जाता जो योजे मसले आते हैं, ये सवाल जवाब करने लाजमी है। मैं कोशिश करूँगा कि इस मुद्दे संजीदा तरीके इस चर्चा के लिया जाए। डॉक्टर तारा संधू जी, पोलिटिकल जमात है जिहड़ी वो तय करती है कि माहौल किहो जिहा होवे, तुसीं इह कह सकते हो कि इन्हां दे विच पॉलिटिक्स नहीं हैगी, पर सवाल यह हैगा जदों विद्यक अदारां दे विच असीं सियासी लीडर पैदा करने हैं तो उत्थे इहो जी जीन्स कैपरी नहीं पाउणी, इहो जे सवाल होणगे फिर असीं लीडर कित्थों पैदा करांगे? देखो जी,
मैं ये तो नहीं कहता भी टी शर्ट नाल जां जीन नाल लीडर पैदा होंगे लीडर पैदा होंगे संघर्ष चो जेनुअन स्टूडेंट माहौल तो पैदा होंगे मैं खुद स्टूडेंट लीडर हाँ मैं ऑल इंडिया का प्रेजिडेंट भी रहा पंजाब का भी रहा मैं उस कॉलेज के पढ़िया जिथे लड़किया तो चरखा कताया जाता ही तो खद्दर पवाया जाता सी अल्टीमेटली उत्थे भी रिवोल्ट होया यह 71 की गल है के आर आई कॉलेज राजपुरा दे विच और उन्होंने चरखा कताउणा बंद करवाउणा पिया मेरा कहण तो भाव है ये जिहड़े आ फरमान आया इहदे च दो गल्लां बड़ियां मैनू चुभ गईआं एक तो क्या कि ये अनसिविलाइज्ड एड्रैस इहदा मतलब कि कॉलेज टाइम तो बाद जे उह होस्टल च जां बाहर किते जांदे आ उदों वो अनसिविलाइज्ड भी पा के जा सकते हैं तो कॉलेज टाइम वो जिहड़े है ये ड्रैस अनसिविलाइज्ड है दूसरा ये शब्द आया कि मेडिकल एटमोसफियर मैं नहीं समझता कि जे मतलब जीन पाई है जा टी शर्ट पाई है बन लड़की दे ते वो कोई मेडिकल एटमोसफियर के उल्ट जा रही है इस करके एहोजे ड्रैस कोड का जिहड़ा फरमान लागू करना स्टूडेंट की सहमति तो बिना नहीं होना चाहिए गा और मैं इनू ठीक नहीं समझता ਨਹੀਂ ਇੰਝ ਸਟੂਡੈਂਟ ਦੀ ਸਹਿਮਤੀ ਕਿਵੇਂ ਹੋ ਜਾਊਗੀ ਡਾਕਟਰ ਅਰਸਲ ਤੋਂ ਸਟੂਡੈਂਟ ਦੀ ਸਹਿਮਤੀ ਕਿਵੇਂ ਹੋ ਜਾਊਗੀ 21ਵੀਂ ਸਦੀ ਆ ਤੁਸੀਂ ਜੇ ਕੋਈ ਨਵੀਂ ਚੀਜ਼ ਕਰਨੀ ਹੈ ਉਹਨਾਂ ਨੂੰ ਤਾਂ ਸਟੂਡੈਂਟ ਇਸ ਗੱਲ ਤੇ ਸਹਿਮਤ ਹੋ ਜਾਣਗੇ ਜੇ ਉਹ ਨਹੀਂ ਸਹਿਮਤ ਹੁੰਦੇ ਕਿਉਂ ਲਾਉਨੇ ਆ ਤੁਸੀਂ ਇਹੋ ਜੀ ਚੀਜ਼ ਲਵਨੀ ਠਾਕੁਰ ਠੀਕ ਹੈ ਲਵਨੀ ਠਾਕੁਰ ਹਾਂਜੀ ਸਰ ਕਿਸ ਤਰੀਕੇ ਨਾਲ ਦੇਖਿਆ ਜਾਵੇ ਮੇਰੇ ਜਿੱਥੇ ਤੱਕ ਮੈਨੂੰ ਸਮਝ ਪੈਂਦੀ ਹੈ ਤੁਹਾਡੀ ਇਹ ਗੱਲ ਬਿਲਕੁਲ ਸਹੀ ਹੈ ਕਿ ਜੇ ਤੁਸੀਂ ਵਿਦਿਆਰਥੀਆਂ ਨੂੰ ਇਹਨਾਂ ਵਿੱਚ ਹੀ ਫਸਾ ਕੇ ਰੱਖੋਗੇ कि जीन पानी है पेंट पानी है या तुसी किस तरह के कपड़े पा के आने या तुसी पार्क च बैठना है या नहीं बैठना या है ना एक एक मतलब मुंडा ते कुड़ी इकट्ठे बैठ सकते हैं नहीं फिर जे तुसी इन्हां विच ही सारे यूथ नूं फसा के रखोगे तो जिहड़े होर मसले ने जिन्हां च उन्होंने पार्टीसपेट करना जिहड़े मुल्क दे इकनोमिक मसले ने या होर पोलिटिकल जिहड़ियां चीज़ां हो रही ने मुल्क दे विच वो एनर्जी उत्थे नहीं ला पाएंगे वो फिर वो थोड़े नाल इन्हां गल्लां च ही तुसीं और मैं लगता भी ये पिछले कुछ सालों तो कुछ सरकारां दा ये मन हैगा इस तरह का चाहे वो सेंटर दी होवे इस तरह के मसलों च ही फसा रखो भई हिंदू मुसलमान लव जिहाद कपड़े ठीक है धर्म जात ते ओ बंदे इत्थे ही फसे रहन कोई गल ना करे किसे दी भी तो लगदा कि सियासत इहो जिहा माहौल तैयार करदी पई है कि मुद्दिआं दी गल होवे ना जिहड़ियां कॉलेज दे विच बुनियादी सहूलतां दी घाट है जां पढ़ाई लई जरूरी स्कॉलरशिप दी गल ना होवे कोई नौकरी ना मंगे पेट्रोल दे वधे दामां बारे कोई पुछे ना ओ इत्थे जीन टी शर्ट ते फस के रह जाण ते इत्थे ही झगड़ा सारा फसिया रहे मैनूं ऐ लगदा ठीक है डॉक्टर प्रेम राजपूत क्यों लगदा पिआ कि साडी सोच ते कुछ ना कुछ थोपिआ जा रिहा क्यों लगता पे एक तां तुहाडा बहुत बहुत शुक्रिया कि तुसी बहुत अहम मुद्दे ते अज बहस रखी है पर तुहाडे सवाल तो मैं जे थोड़ा जा मैनू इजाजत दो हट के गल करना चाहवांगी जरूर कर सकते हो कि भी इस मुद्दे नू सिर्फ सिंपली ना लिया जाए कि ड्रेस कोड दा ही मुद्दा है जे ड्रेस कोड लाया गया है तो पहली गल तो यह है कि इन्दे पिछे इन्हां दी सोच की है ड्रैस कोड लाने वास्ते की ये सोच है कि कपड़िया वाले जे पा लोगे ठीक तो तुसी सेफ हो तुहानू कोई किसे तरह का वो नहीं है तो जे ये सोच करके पाया जाता तो ये बिल्कुल ही गलत सोच है क्योंकि जो तुसी पिछले कुछ सालों तो देख रहे हो चाहे वह कोई छोटी बच्ची है जिंदे ड्रैस का कोई सवाल नहीं आता जिस तरह की उनकी वायलेंस होंगी है वो शैल्टर होम च है उत्थे सेफ नहीं है उन्दे तो उन्हें ठीक ड्रैस पाई हुई है सो अगर ये सोच करके लाया जा रहा है तो इनू मैं क्वेश्चन करती हूँ दूसरा मेरा मानना यह है कि ये वाकई ह्यूमन राइट का मुद्दा जेंडर इक्वालिटी का मुद्दा हर इंसान नू अपना की वैसे एक पुरानी कहावत होंदी सी कि खाइए मन पाउंदा पाइए जग पाउंदा एंड आई ऑलवेज यूज मैं हमेशा अपने मदर नू एक क्वेश्चन करती सी कि मैं खाना भी अपने मन पाँदा तो पाना भी अपने मन पाँदा तो यह इजाजत होनी चाहिए हर नागरिक नू कि वह किस तरह का यह गल वक्री है कि बजाय मैं मेरी सोच यह है कि बजाय बैन लान दे बच्चे नाल गल करनी चाहिए है कि इस माहौल विच जड़ा बड़ा विगड़ता जा रहा है जो साढ़े जड़ा जिन्हू कहिंदे कंज्यूमरिस्ट वर्ल्ड आ गई है कमर्शियल वर्ल्ड आ गई है जिस तरह का साड़ा
ਪੋਰਨੋ ਲਿਟਰੇਚਰ ਆ ਗਿਆ ਜਿਹਦੇ ਨਾਲ ਜਿਹੜੀ ਸਾਡੀ ਵਿੱਤੀ ਹੈ ਹੋਰ ਵੀ ਨੀਚੇ ਗਿਰਦੀ ਜਾ ਰਹੀ ਹੈ ਅਤੇ ਉਹ ਮਾਹੌਲ ਹਾਲੇ ਉਹ ਨਹੀਂ ਠੀਕ ਹੈ ਅਤੇ ਉਹ ਬੱਚਿਆਂ ਨਾਲ ਬੈਠ ਕੇ ਗੱਲ ਕਰਕੇ ਕਿਸ ਤਰ੍ਹਾਂ ਕੀਤਾ ਜਾਏ ਉਹ ਹੋਣਾ ਚਾਹੀਦਾ ਨਾ ਕਿ ਉਹਨਾਂ ਉੱਤੇ ਥੋਪਿਆ ਜਾਏ ਬਾਕੀ ਜਿਹੜੀਆਂ ਅਸੀਂ ਜਿਹੜੀ ਅਸਲੀ ਸਾਡਾ ਧਿਆਨ ਜਾਣਾ ਚਾਹੀਦਾ ਕਿ ਅਸੀਂ ਵੈਲਿਊਜ਼ ਜਿਹੜੀਆਂ ਉਹ ਆਪਣੇ ਬੱਚਿਆਂ ਨੂੰ ਕੀ ਦੇ ਰਹੇ ਹਾਂ ਚਾਹੇ ਉਹ ਲੜਕੀਆਂ ਨੇ ਚਾਹੇ ਲੜਕੇ ਨੇ ਸੋ ਅਸੀਂ ਉਹਨਾਂ ਨੂੰ ਵੈਲਿਊਜ਼ ਵੱਲ ਲਿਜਾਈਏ ਲੜਕਿਆਂ ਨੂੰ ਵੀ ਇੰਪਾਵਰ ਕਰੀਏ ਅਤੇ ਲੜਕੀਆਂ ਨੂੰ ਵੀ ਇੰਪਾਵਰ ਕਰੀਏ ਤਾਂ ਕਿ ਇੱਕ ਉਹ ਜਿਹੜੀ ਉਹਨਾਂ ਨੂੰ ਜਿਹੜੀ ਦੇਸ਼ ਵੱਲ ਉਹਨਾਂ ਨੂੰ ਕੰਟਰੀਬਿਊਸ਼ਨ ਕਰਨੀ ਚਾਹੀਦੀ ਹੈ ਉਹਦੇ ਡਿਵੈਲਪਮੈਂਟ ਵਾਸਤੇ ਉੱਧਰ ਧਿਆਨ ਜਿਹੜਾ ਜਾਣਾ ਚਾਹੀਦਾ ਇੱਕ ਛੋਟਾ ਬ੍ਰੇਕ ਲੈਣਾ ਬ੍ਰੇਕ ਤੋਂ ਵਾਪਸ ਆਵਾਂਗੇ ਸਾਡੇ ਮੁਲਕ ਦੇ ਵਿੱਚ ਯੂਥ ਸਭ ਤੋਂ ਜ਼ਿਆਦਾ ਅਤੇ ਯੂਥ 'ਤੇ ਸਾਰੀ ਸੱਤਾ ਘੁੰਮਦੀ ਹੈਗੀ ਹੈ ਪਰ ਇਸ ਯੂਥ ਨੂੰ ਸੱਤਾ ਦਾ ਫੈਸਲਾ ਕਰਨ ਦਾ ਅਧਿਕਾਰ ਦੇਣ ਦੀ ਬਜਾਏ ਉਹਨਾਂ 'ਤੇ ਇਹ ਫੈਸਲੇ ਥੋਪੇ ਜਾ ਰਹੇ ਕਿ ਉਹ ਪਾਉਣ ਕੀ ਜੇ ਉਹ ਪਾਉਣਗੇ ਕੀ ਅਤੇ ਜਗਾਉਣਗੇ ਕੀ ਅਤੇ ਪਹਿਨਣਗੇ ਕੀ ਅਤੇ ਜਾਣਗੇ ਕਿਵੇਂ ਖੜਨਗੇ ਕਿਵੇਂ ਬੈਠਣਗੇ ਕਿਵੇਂ ਇਹ ਕੋਈ ਨਹੀਂ ਦੱਸਦਾ ਕਿ ਤੁਹਾਡੀ ਪੜ੍ਹਾਈ ਲਈ ਅਸੀਂ ਕੀ ਕਰ ਰਹੇ ਹਾਂ ਸਵਾਲ ਇੱਥੇ ਆ ਕੇ ਰੁਕ ਜਾਂਦਾ ਕੁੜੀਆਂ ਕਿੱਥੇ ਕਹਿ ਦਿਆ ਬ੍ਰੇਕ ਤੋਂ ਵਾਪਸ ਆ ਰਹੇ ਕਿ ਵਿੱਦਿਅਕ ਅਦਾਰਿਆਂ ਵਿੱਚ ਕੁੜੀਆਂ ਦੀ ਆਜ਼ਾਦੀ ਦੇ ਕੀ ਮਾਇਨੇ ਲਵਨੀਤ ਠਾਕੁਰ ਇਸ ਸਵਾਲ ਦਾ ਜਵਾਬ ਹੈਗਾ ਵਿੱਦਿਅਕ ਅਦਾਰਿਆਂ ਵਿੱਚ ਕੁੜੀਆਂ ਜੇ ਆਜ਼ਾਦੀ ਮੰਗਦੀਆਂ ਪਈਆਂ ਇਹਦੇ ਮਤਲਬ ਕੀ ਹੈ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਾਂ ਵੀ ਹਰ ਆਜ਼ਾਦੀ ਲਈ ਆਪ ਲੜਨਾ ਪੈਂਦਾ ਕੁਛ ਸਮੇਂ ਪਹਿਲਾਂ ਤੁਸੀਂ ਦੇਖੋ ਬਹੁਤ ਸਾਰੇ ਮੁਲਕਾਂ ਦੇ ਵਿੱਚ ਜਦੋਂ ਵੋਟ ਪਾਉਣ ਦਾ ਅਧਿਕਾਰ ਸ਼ੁਰੂ ਹੋਇਆ ਉਹ ਕੁੜੀਆਂ ਨੂੰ ਨਹੀਂ ਸੀਗਾ ਲੇਡੀਜ਼ ਨੂੰ ਵੋਟ ਪਾਉਣ ਤੱਕ ਦਾ ਅਧਿਕਾਰ ਨਹੀਂ ਸੀਗਾ ਅਤੇ ਉਸ ਤੋਂ ਬਾਅਦ ਉਹਨਾਂ ਨੇ ਲੜਾਈ ਲੜੀ ਉਹਨਾਂ ਨੂੰ ਮਿਲਿਆ ਮਤਲਬ ਉਹ ਕੁਛ ਸਮੇਂ ਉਹ ਚੀਜ਼ਾਂ ਤੁਹਾਨੂੰ ਬੜੀਆਂ ਗਲਤ ਲੱਗ ਰਹੀਆਂ ਯਾਰ ਵੀ ਕੁੜੀਆਂ ਨੂੰ ਵੋਟ ਪਾਉਣ ਦਾ ਅਧਿਕਾਰ ਕਿਉਂ ਹੋਵੇ ਹੈ ਨਾ ਇਹਨਾਂ ਨੂੰ ਕੀ ਪਤਾ ਤਾਂ ਮਤਲਬ ਇਸ ਤਰ੍ਹਾਂ ਦੀਆਂ ਉਸ ਟਾਈਮ ਤੋਂ ਕਈ ਵਾਰ ਆਜ਼ਾਦੀ ਉਸ ਟਾਈਮ ਲੱਗਦੀ ਪਈ ਕੀ ਗੱਲ ਕਰੀਏ ਨੇ ਪਰ ਉਹ ਕੁਛ ਟਾਈਮ ਬਾਅਦ ਆ ਕੇ ਰੈਲੇਵੈਂਟ ਹੋ ਜਾਂਦੀਆਂ ਵੀ ਮੈਂ ਵੱਡੀ ਗੱਲ ਇਹ ਕਹਿਣਾ ਚਾਹੁੰਦਾ ਜਿੱਦਾਂ ਮੈਡਮ ਨੇ ਗੱਲ ਕਹੀ ਵੀ ਡਰੈਸ ਕੋਡ ਦੀ ਆਜ਼ਾਦੀ ਉਹਨਾਂ ਨੂੰ ਮੇਰੇ ਹਿਸਾਬ ਨਾਲ ਜੇ ਡਰੈਸ ਦੇ ਦੋ ਮਸਲੇ ਨੇ ਪਹਿਲੀ ਡਰੈਸ ਦਾ ਜਿਹੜਾ ਮਸਲਾ ਇਹ ਇਸ ਕਰਕੇ ਜ਼ਿਆਦਾਤਰ ਲਾਈ ਜਾਂਦੀ ਨੇ ਵੀ ਕੋਈ ਕਿਸੇ ਦਾ ਇਕਨੋਮਿਕਲ ਸਟੇਟਸ ਕੀ ਹੈ ਕਿਸੇ ਦਾ ਕੀ ਹੈ ਵੀ ਸਾਰੇ ਇੱਕ ਡਰੈਸ ਪਾ ਕੇ ਆਉਣ ਤਾਂ ਉਹ ਪਤਾ ਨਹੀਂ ਲੱਗਦਾ ਵੀ ਕੌਣ ਕਿੱਥੋਂ ਬਿਲੋਂਗ ਕਰਦਾ ਹੈ ਕੌਣ ਕਿੱਦਾਂ ਅਤੇ ਸਾਰੇ ਇੱਕੋ ਤਰ੍ਹਾਂ ਦੇ ਲੱਗਦੇ ਨੇ ਸਟੂਡੈਂਟ ਇੱਕ ਤਾਂ ਇਹ ਮਸਲਾ ਹੁੰਦਾ ਇੱਕ ਤੁਸੀਂ ਡਰੈਸ ਇਸ ਕਰਕੇ ਲਾ ਰਹੇ ਹੋ ਵੀ ਜੀ ਇਹ ਸਿਵਲਾਈਜ਼ਡ ਹੈ ਇਹ ਸੇਫ ਹੈ ਇਹਦੇ ਨਾਲ ਤੁਹਾਨੂੰ ਕੋਈ ਛੇੜੇਗਾ ਨਹੀਂ ਇਸ ਤਰ੍ਹਾਂ ਦੀ ਜਿਹੜੀ ਗੱਲ ਹੈ ਇਹਦਾ ਮੈਨੂੰ ਲੱਗਦਾ ਕਿ ਸਖ਼ਤ ਵਿਰੋਧ ਕਰਨਾ ਚਾਹੀਦਾ ਇਹ ਕਿਉਂਕਿ ਇਹ ਨਾ ਇਹ ਫੈਕਚੁਅਲੀ ਕਰੈਕਟ ਹੈ ਹੀ ਨਹੀਂ ਜਿੱਥੇ ਬੁਰਕਾ ਪੈਂਦਾ ਉੱਥੇ ਵੀ ਰੇਪ ਹੁੰਦੇ ਨੇ ਠੀਕ ਹੈ ਜਿੱਥੇ ਸਾੜੀਆਂ ਪੈਂਦੀਆਂ ਉੱਥੇ ਵੀ ਰੇਪ ਹੁੰਦੇ ਨੇ ਇਹਦਾ ਤੁਹਾਡੇ ਸਮਾਜ ਦੀ ਗੱਲ ਹੈ ਵੀ ਤੁਸੀਂ ਸਮਾਜ ਨੂੰ ਕੀ ਪਰੋਸਿਆ ਹੁਣ ਜੇ ਤੁਹਾਡੇ ਗਾਣੇ ਵੱਜਦੇ ਨੇ ਵੀ ਚੌਥਾ ਪੈਗ ਲਾ ਕੇ ਬਾਂਹ ਫੜਨੀ ਠੀਕ ਹੈ ਅਤੇ ਅਸੀਂ ਫਲਾਣੀ ਨੂੰ ਚੱਕ ਲਾਂਗੇ ਮੋੜ ਤੋਂ ਜਾਂ ਐਂ ਕਰ ਦਾਂਗੇ ਜਾਂ ਉਹ ਕਰ ਦਾਂਗੇ ਜਾਂ ਤੈਨੂੰ ਜੱਟ ਘਰੋਂ ਚੱਕ ਕੇ ਲੈ ਜਾਊਗਾ ਇਹ ਹੈ ਉਹ ਹੈ ਹੈ ਨਾ ਤਾਂ ਫਿਰ ਤੁਸੀਂ ਸਮਾਜ ਨੂੰ ਕੀ ਪਰੋਸਦੇ ਹੋ ਇਹ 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 ਤੁਹਾਡੇ 'ਤੇ ਵੀ ਇੱਕ ਸਵਾਲੀਆ ਨਿਸ਼ਾਨ ਖੜ੍ਹਾ ਕਰਦਾ ਅਤੇ ਮੈਨੂੰ ਲੱਗਦਾ ਵੀ ਜਿੱਥੇ ਇਸ ਤਰ੍ਹਾਂ ਦਾ ਅਟੈਕ ਹੋਵੇ ਉੱਥੇ ਬਰਾਬਰ ਜਿਹੜੀ ਲੜਾਈ ਹੈ ਉਹ ਚੰਗੀ ਸਮਾਜ ਚੰਗਾ ਲਿਟਰੇਚਰ ਚੰਗੀ ਚੀਜ਼ਾਂ ਨੂੰ ਵੀ ਵੰਡ ਕੇ ਆਉਣੀ ਚਾਹੀਦੀ ਹੈ ਵਿਰੋਧ ਹੋਣਾ ਚਾਹੀਦਾ ਜੀ ਇਹਨਾਂ ਮਾਮਲਿਆਂ ਦੇ ਵਿੱਚ ਕੀ ਸਿਆਸਤ ਹੋਣੀ ਚਾਹੀਦੀ ਹੈ ਨਹੀਂ ਬਿਲਕੁਲ ਨਹੀਂ ਹੋਣੀ ਚਾਹੀਦੀ ਨਹੀਂ ਹੋਣੀ ਚਾਹੀਦੀ ਨਹੀਂ ਹੋਣੀ ਚਾਹੀਦੀ ਸਿਆਸਤ ਤਾਂ ਹੋ ਰਹੀ ਹੈ ਨਹੀਂ ਸਿਆਸਤ ਇਤਕਾ ਦੀ ਦੋ ਇਸ਼ੂ ਹੈ ਇੱਕ ਇਸ਼ੂ ਹੈ ਕਿ ਮੈਂ ਤਾਂ ਤੁਹਾਨੂੰ ਕਹਿਤਾ ਵੀ ਮੈਂ ਤਾਂ ਇਹ ਡਰੈਸ ਕੋਡ ਦੇ ਹੱਕ 'ਚ ਨਹੀਂ ਗਾ ਕਿ ਇਹ ਜੇ ਕੋਈ ਲਾਗੂ ਵੀ ਕਰਨਾ ਕਿਸੇ ਇੰਸਟੀਟਿਊਸ਼ਨ ਨੇ ਆਪਣੀ ਵੱਖਰੀ ਆਈਡੈਂਟੀ ਲਈ ਤਾਂ ਉਹ ਸਟੂਡੈਂਟ ਦੀ ਸਹਿਮਤੀ ਨਾਲ ਹੋਣਾ ਚਾਹੀਦਾ ਅਦਰਵਾਈਜ਼ ਨਹੀਂ ਹੋਣਾ ਚਾਹੀਦਾ ਇਹ ਤਾਂ ਸਿਆਸਤ ਦਾ ਮਸਲਾ ਤਾਂ ਹੋਵੇ ਜੇ ਪੂਰੇ ਪੰਜਾਬ ਦੀ ਤੁਹਾਨੂੰ ਇਉਂ ਲੱਗਦਾ ਵੀ ਸਿਆਸਤ ਨੇ ਇਹੋ ਜਿਹਾ ਮਾਹੌਲ ਸਿਰਜਿਆ ਹੀ ਨਹੀਂ ਕਿ ਇਹੋ ਜਿਹੇ ਫਰਮਾਨ ਆ ਰਹੇ ਆ ਜ਼ਿੰਮੇਵਾਰ ਮੰਨਦੇ ਨਹੀਂ ਮੈਂ ਸਮਝਦਾ ਕਿ ਇਹ ਇਸ਼ੂ ਹੀ ਨਹੀਂ ਗਾ ਇਸ਼ੂ ਹੈ ਕਿ ਬੈਟਰ ਐਜੂਕੇਸ਼ਨ ਦਾ ਸਸਤੀ ਐਜੂਕੇਸ਼ਨ ਦਾ ਔਰ ਵੈਲਿਊਏਬਲ ਐਜੂਕੇਸ਼ਨ ਦਾ ਅਤੇ ਉਹਨੂੰ ਜੋਬ ਨਾਲ ਰਿਲੇਟ ਕਰਨ ਦਾ ਇਹ ਇਸ਼ੂ ਹੈ ਬੇਸਿਕ ਇਸ਼ੂ ਹੈ ਜਿਹੜੇ ਸਟੂਡੈਂਟ ਦੇ ਇਹ ਕਿਹੜੀ ਸਪਲਾਈਡ ਹੈ ਕਿਹੜੀ ਅਨਸਪਲਾਈਡ ਹੈ ਇਹ ਡਰੈਸ ਜਾਂ ਇਹ ਜਿਵੇਂ ਮੈਂ ਪਹਿਲਾਂ ਕਿਹਾ ਵੀ ਮੈਡੀਕਲ ਐਟਮੋਸਫੀਅਰ ਸਲਵਾਰ ਕਮੀਜ਼ ਨਾਲ ਜ਼ਿਆਦਾ ਹੋਜੂਗਾ ਇਹਦਾ ਮਤਲਬ ਜਿਹੜੇ ਪੰਜਾਬ ਤੋਂ ਬਾਹਰ ਮੈਡੀਕਲ ਕਾਲਜਿਜ਼ ਹੈ ਜਾਂ ਨਰਸਿੰਗ ਕਾਲਜਿਜ਼ ਹੈ ਅਤੇ ਉਹ ਮੈਡੀਕਲ ਐਟਮੋਸਫੀਅਰ ਤੋਂ ਬਿਨਾਂ ਹੀ ਪੂਰੇ ਦੇਸ਼ 'ਚ ਚੱਲ ਰਹੇ ਡਾਕਟਰ ਭੈਮ ਰਾਜਪੂਤ ਇਹ ਸਰਕਾਰੀ ਅਦਾਰੇ ਆ ਦੋਨਾਂ ਜਿਹਨਾਂ ਦੀ ਗੱਲ ਕਰ ਰਿਹਾ ਮੈਂ ਥੋੜ੍ਹਾ ਜਿਹਾ ਨਾਲ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਜ਼ਿਕਰ ਵੀ ਕਰਨਾ ਚਾਹੂੰਗਾ ਉੱਥੇ ਹੋਸਟਲ ਦੀ ਟਾਈਮਿੰਗ ਦੇ ਵਿਵਾਦ ਚੱਲਦਾ ਪਿਆ 24 ਘੰਟੇ ਹੋਸਟਲ ਖੁੱਲ੍ਹਾ ਰਹਿਣਾ ਚਾਹੀਦਾ ਹੈਗਾ ਪੋਸੀਬਲ ਹੈ ਜਿੱਥੇ ਅਸੀਂ ਵਿਚਰ ਰਹੇ ਇਹ ਸਿਰਫ ਪੰਜਾਬੀ ਯੂਨੀਵਰਸਿਟੀ 'ਚ ਨੇ ਪੰਜਾਬ ਯੂਨੀਵਰਸਿਟੀ 'ਚ ਵੀ ਇਸ ਵੇਲੇ ਜਿਹੜੀ ਸਟੂਡੈਂਟ ਐਸ ਜਿਹੜੀ ਆਈ ਹੈ ਕੌਂਸਲ ਲੜਕੀਆਂ ਵੱਲੋਂ ਖਾਸ ਕਰਕੇ ਡਿਮਾਂਡ ਹੈ ਕਿ ਟਾਈਮਿੰਗਸ ਨਹੀਂ ਹੋਣੇ ਚਾਹੀਦੇ ਜੇ ਤਾਂ ਅਧਿਕਾਰ ਦੇ ਐਂਗਲ ਤੋਂ ਦੇਖੋ ਤਾਂ ਉਹਨਾਂ ਦੀ ਡਿਮਾਂਡ ਜਿਹੜੀ ਹੈ ਬਿਲਕੁਲ ਜਾਇਜ਼ ਹੈ
अगर तुसी बंद करना है तो लड़कियां दे भी हॉस्टल टाइमिंग रखो, वो भी रहन ये भी रहन, फिर तो बराबर की गल समझ आती है। पर असी ये नहीं सोच रहे कि भी असी उन्हां नूं यूनिवर्सिटी च माहौल क्यों नहीं ठीक दे पा रहे। जे माहौल ठीक होगा तो भावें राती कोई 2 बजे निकले तो भावें कोई 4 बजे निकले, सो टाइमिंग्स की गल नहीं है। साडा जिहड़ा नज़रिया दूसरे पासे होना चाहिए कि असी क्यों नहीं उन्हां नूं सेफ स्पेसिस दे पा रहे। कि यूनिवर्सिटी देखो जिहड़े साडे साइंस टीचर भी है उत्थे आके कंपीटिशन हो जाता है भी एक लेडी टीचर जिहड़ी है वह रात में, यह तो हॉस्टल की गल सी, और रात नूं लैब च जाके नहीं काम कर सकती। बंदे सारे रात नूं लैब च काम करी जांदे, जो पेपर पब्लीकेशन दी आंदे उन्हां दी पब्लीकेशन ज़्यादा हो जाती है घट हो जाती है। सो एग्जैक्टली तो हुण वह जिहड़ियां कुड़ियां पढ़ रही हैं जे उन्हां नूं क्यों, अगर रात नूं सारा रात लाइब्रेरी खुली है तो उन्हां नूं क्यों इजाजत ना होए कि होए भी वह जा सकन तो पढ़ सकन। ये यूनिवर्सिटी की ये एडमिनिस्ट्रेशन की जिम्मेवारी बनती है कि कुड़ियां नूं सेफ स्पेस जिहड़ी है पब्लिक स्पेस ਤੇ ਮਸਲਾ ਫਲਾ ਯੂਨੀਵਰਸਿਟੀ ਤੱਕ ਜਾਂ ਕਾਲਜ ਤੱਕ ਸੀਮਤ ਰੱਖਿਆ ਜਾਣਾ ਚਾਹੀਦਾ ਕਿਉਂਕਿ ਮਾਹੌਲ ਤਾਂ ਬਾਹਰਲਾ ਵੀ ਹੈ ਨਾ। ਨਹੀਂ ਇਸੇ ਵਿੱਚ ਕਹਿ ਰਹੀ ਹੈ ਨਾ ਕਿ ਪਬਲਿਕ ਸਪੇਸਿਸ ਜਿਹੜੀਆਂ ਉਹ ਸੇਫ ਹੋਣੀਆਂ ਚਾਹੀਦੀਆਂ। ਮੈਂ ਇਸ ਵਿੱਚ ਵਰਡ ਪਬਲਿਕ ਸਪੇਸ ਦਾ ਸੇਫ ਕੀਤਾ। ਪਬਲਿਕ ਸਪੇਸਿਸ ਤਾਂ ਤੁਸੀਂ ਲੋਕਾਂ ਨੇ ਸੇਫ ਕਰਨੀ। ਦੇਖੋ ਜੀ ਮੈਂ ਪ੍ਰੈਕਟੀਕਲ ਗੱਲ ਕਰੂੰਗਾ। ਸਿਧਾਂਤਕ ਤੌਰ ਤੇ ਉਹਨਾਂ ਦੀ ਮੰਗ ਜਿਹੜੀ ਜਾਇਜ਼ ਹੈ, ਅਸੀਂ ਜਦੋਂ ਸਟੂਡੈਂਟ ਸੀ ਉਦੋਂ ਇੱਕੋ ਇੱਕ देश दे विच यूनिवर्सिटी सी जवाहर लाल नहरू यूनिवर्सिटी दिल्ली जिथे लड़कियां दे होस्टल च मुंडे जा सकते सी, मुंडियां दे होस्टल च लड़कियां जा सकदी कमरियां तक। पर वह यूनिवर्सिटी का एक एटमोसफियर इस तरीके का सीगा कि 24-24 घंटे 36-36 घंटे रैलियां चल दियां देश दे इशूज दे उपर, खाना खा के आके फिर दूजा रैली च बैठ जांदे। वो एटमोसफियर सारे नहीं, एक दूजा ਤੁਸੀਂ ਸੁਸਾਇਟੀ ਤੁਹਾਡੀ ਦਾ ਤਾਂ ਇਹ ਹਾਲ ਹੈ ਕਿ ਅਜੇ ਮੇਲ ਡੋਮੀਨੇਟਿੰਗ ਸੁਸਾਇਟੀ ਹੈ, ਅਸੀਂ ਉਹਨੂੰ ਕਰੈਕਟ ਕਰ ਨਹੀਂ ਸਕੇ, ਉਹਦੀ ਸੋਚ ਨੂੰ ਅਸੀਂ ਬਦਲ ਨਹੀਂ ਸਕੇ। ਅਤੇ ਉਸ ਤੋਂ ਪਹਿਲਾਂ ਹੋਸਟਲਾਂ ਨੂੰ ਲੜਕੀਆਂ ਦੇ ਨੂੰ, ਮੈਂ ਬਾਕੀ ਛੱਡੋ ਯੂਨੀਵਰਸਿਟੀ ਦੀ ਬਾਅਦ 'ਚ ਗੱਲ ਕਰਦਾ, ਲੈ ਪੇਰੈਂਟਸ ਹੀ ਨਹੀਂ, ਪੇਰੈਂਟਸ ਦਾ ਹੀ ਇਸ ਗੱਲ 'ਤੇ ਰੈਫਰੈਂਡਮ ਕਰਾ ਲਓ ਕਿ ਉਹ ਲੜਕੀਆਂ ਰਾਤ ਨੂੰ ਬਾਹਰ ਹੋਸਟਲ 'ਚੋਂ ਰਹਿਣ ਜਾਂ ਨਾ ਰਹਿਣ, ਇਸ 'ਤੇ ਪੇਰੈਂਟਸ ਹੀ ਨਹੀਂ ਮੋਹਰ ਲਾਉਣਗੇ। ਨਹੀਂ ਜਦੋਂ ਸਟੂਡੈਂਟ ਉੱਥੇ ਰੈਫਰੈਂਡਮ ਦੀ ਮੰਗ ਕਰਦੇ ਉੱਥੇ ਤਾਂ ਫਿਰ ਜਿਹੜੀਆਂ ਪਾਰਟੀਆਂ ਹੈਗੀਆਂ ਵਿਦਿਆਰਥੀ ਜਥੇਬੰਦੀਆਂ ਵੰਡੀਆਂ ਹੋਈਆਂ ਨਜ਼ਰ ਆ ਰਹੀਆਂ, ਕਿਉਂਕਿ ਰੈਫਰੈਂਡਮ ਉੱਥੇ ਹੋਣਾ ਚਾਹੀਦਾ ਪਹਿਲਾਂ ਜਿਹੜੇ ਉੱਥੇ ਪੜ੍ਹਦੇ ਪਏ ਆ, ਰੈਫਰੈਂਡਮ ਉਹਨਾਂ ਦਾ ਕਰਾਉਣਾ ਚਾਹੀਦਾ। ਕੱਲ ਨੂੰ ਹੋਸਟਲ 'ਚ ਭੇਜਣ ਵਾਲੇ ਪੇਰੈਂਟਸ ਹੀ ਨਹੀਂ ਇਸ ਗੱਲ ਨਾਲ ਸਹਿਮਤ। ਜੇ ਜੇ ਪੀ ਜੀ 'ਚ ਲੜਕੀਆਂ ਨੂੰ ਭੇਜਦੇ ਆ ਤਾਂ ਪਹਿਲਾਂ 100-100 ਗੱਲਾਂ ਉਹਨਾਂ ਨਾਲ ਤੈਅ ਕਰਕੇ ਪੇਰੈਂਟਸ ਆ ਕੇ ਫਿਰ 18 ਸਾਲ ਦੇ ਬੱਚੇ ਨੂੰ ਕੀ ਕੀ ਅਧਿਕਾਰ। ਅਜੇ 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 ਸਾਡੀ ਸੁਸਾਇਟੀ ਦਾ ਉਹ ਲੈਵਲ ਨਹੀਂ ਹੋਇਆ ਜੋ ਯੂਰਪ ਜਾਂ ਨਾਰਥ ਅਮਰੀਕਾ 'ਚ। ਸੰਵਿਧਾਨ ਸਾਨੂੰ ਹੋਰ ਅਧਿਕਾਰ ਦੇ ਰਿਹਾ, ਸਮਾਜ ਸਾਨੂੰ ਹੋਰ ਅਧਿਕਾਰ ਦੇ ਰਿਹਾ। ਜਿਹੜੀ ਤੁਹਾਨੂੰ ਗੱਲ ਕਹੀ ਮੈਂ ਉਹੀ ਗੱਲ ਹੈ ਕਿ ਸਭ ਤੋਂ ਪਹਿਲਾਂ ਜਿਹੜੀ ਲੋੜ ਹੈ ਉਹ ਸਮਾਜ 'ਚ ਸੁਧਾਰ ਦੀ ਹੈ। ਤੁਸੀਂ ਹੁਣ ਅਸੀਂ ਇੱਕ ਡੇਲੀ ਰੂਟੀਨ ਕੀ ਦੇਖਦੇ ਹਾਂ ਵੀ ਜੇ ਇੱਕ ਬੱਚੀ ਨੂੰ ਸਕੂਲ ਛੱਡਣ ਜਾ ਰਿਹਾ ਅਤੇ ਪਹਿਲੇ ਉਹਦੇ ਪੇਰੈਂਟਸ ਉਹਨੂੰ ਲੈ ਕੇ ਜਾ ਰਹੇ ਨੇ, ਉਹਨੂੰ ਬੱਸ ਚੜ੍ਹਾ ਰਹੇ ਨੇ, ਠੀਕ ਹੈ। ਇੱਕ ਬੰਦੇ ਦੀ ਡਿਊਟੀ ਰਹਿੰਦੀ ਹੈ, ਫਿਰ ਉਹ ਜਦੋਂ ਵਾਪਸ ਆ ਰਹੀ ਹੈ ਫਿਰ ਇੱਕ ਜਣਾ ਜਾ ਕੇ ਉਹਨੂੰ ਲੈ ਕੇ ਆਉਂਦਾ ਹੈ, ਠੀਕ ਹੈ। ਮਤਲਬ ਤੁਸੀਂ ਰੋਜ਼ ਦੇਖਦੇ ਹੋ, ਠੀਕ ਹੈ। ਅਤੇ ਮਤਲਬ ਫਿਰ ਮਤਲਬ ਕਿ ਦਿੱਕਤਾਂ ਸ਼ੁਰੂ ਹੁੰਦੀਆਂ ਵੀ ਜਦ ਤੱਕ ਲੜਕੀ ਬਾਹਰ ਹੈ ਪੇਰੈਂਟਸ ਦੇ ਮਤਲਬ ਦਿਮਾਗ 'ਚ ਟੈਨਸ਼ਨ ਹੈ ਵੀ ਠੀਕ ਹੋਊਗੀ ਨਹੀਂ ਹੋ ਕੀ ਹੋਊਗਾ। ਇਹ ਇਹ ਜੋ ਵੀ ਸਾਰਾ ਕਿਓਸ ਮਚਿਆ ਹੋਇਆ ਹੈ, ਜੋ ਵੀ ਘਬਰਾਹਟ ਹੈ, ਇਹ ਇਹ ਸਾਰੀ ਸਮਾਜ ਦੀ ਹੈ। ਇਹ ਇਸ ਸਮਾਜ ਨੂੰ ਸੁਧਰਨ ਦੀ ਲੋੜ ਹੈ, ਮਤਲਬ ਜਿੱਥੇ ਤੱਕ ਮੈਨੂੰ ਲੱਗਦਾ ਉਹਨੂੰ ਐਜੂਕੇਟ ਕਰਨ ਦੀ ਲੋੜ ਹੈ, ਠੀਕ ਹੈ। ਉਹਨੂੰ ਜਿਹੜੇ ਮੂਲਭੂਤ ਸਿਧਾਂਤ ਨੇ ਉਹ ਉੱਥੇ ਗੱਲ ਕਰਨ ਦੀ ਵੱਧ ਲੋੜ ਹੈ ਮੈਨੂੰ ਲੱਗਦਾ। ਜਦੋਂ ਸਮਾਜ ਦੇ ਵਿੱਚ ਇਹ ਚੀਜ਼ ਉੱਭਰ ਕੇ ਆਊਗੀ ਜਾਂ ਕਿਵੇਂ ਉੱਭਰੂਗੀ ਸਮਾਜ ਵਿੱਚ, ਇਹ ਡਿਊਟੀ ਸਮਾਜ ਨੂੰ ਜਾਗਰੂਕ ਕੌਣ ਕਰੂਗਾ? ਸਮਾਜ ਨੂੰ ਜਾਗਰੂਕ ਕਰਨ ਦੀ ਡਿਊਟੀ ਜਿਹੜੀ ਹੈ ਮੈਨੂੰ ਲੱਗਦਾ ਪਹਿਲੀ ਤਾਂ ਰਾਜਨੀਤਿਕ ਧਿਰਾਂ ਦੀ ਬਣਦੀ ਹੈ, ਪਰ ਰਾਦਰ ਉਹਨਾਂ ਨੂੰ ਹੋਰ ਪਾਸੇ ਉਲਝਾਉਣ ਦੇ, ਤੁਸੀਂ ਉਹਨਾਂ ਦੀ ਇਸ ਤਰ੍ਹਾਂ ਦੀ ਐਜੂਕੇਸ਼ਨ ਕਰੋ। ਦੂਜੀ ਮੈਨੂੰ ਲੱਗਦਾ ਪੇਰੈਂਟਸ ਦੀ, ਅਤੇ ਤੀਜੀ ਜੇ ਲੱਗ ਰਿਹਾ ਕਿ ਯੂਥ ਨੂੰ ਸਾਰੇ ਉਲਝਾਉਣ 'ਚ ਲੱਗੇ ਨੇ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੋ ਰਹੀ, ਤਾਂ ਮੈਨੂੰ ਲੱਗਦਾ ਕਿ ਕੁਛ ਯੂਥ ਨੂੰ ਇਨੀਸ਼ੀਏਟਿਵ ਲੈ ਕੇ ਆਪ ਮੋਹਰੇ ਆਉਣਾ ਚਾਹੀਦਾ, ਰਾਦਰ ਕਿ ਉਹ ਆਪਣਾ ਟਾਈਮ ਹੋਰ ਜਗ੍ਹਾ ਸਪੈਂਡ ਕਰੇ। ਮਤਲਬ ਜਿਹੜਾ ਘਟੀਆ ਲਿਟਰੇਚਰ ਹੈ ਜਾਂ ਘਟੀਆ ਚੀਜ਼ਾਂ ਨੇ ਉਹਨਾਂ 'ਚ ਇਨਵੈਸਟ ਕਰੇ। ਤਾਂ ਮੈਨੂੰ ਲੱਗਦਾ ਵੀ ਯੂਥ ਨੂੰ ਗੁੰਮਰਾਹ ਕੀਤਾ ਜਾ ਰਿਹਾ, ਕਿਉਂਕਿ ਯੂਥ ਤੋਂ ਘਬਰਾਹਟ ਹੈ। ਹੁਣ ਜਿੱਦਾਂ ਤੁਸੀਂ ਗੱਲ ਕਰਦੇ ਹੋ ਵੀ ਪੋਲੀਟਿਕਸ ਦੀ, ਵੀ ਪੋਲੀਟਿਕਸ ਯੂਥ ਕਹਿੰਦੀ ਹੈ ਵੀ ਅਸੀਂ ਯੂਥ ਲਈ ਇਹ ਕਰਾਂਗੇ, ਯੂਥ ਲਈ ਇਹ ਕਰਾਂਗੇ, ਠੀਕ ਹੈ। ਵੀ ਯੂਥ ਸਾਡੇ ਪਾਰਟੀ ਯੂਥ ਦਾ ਬਹੁਤ ਕਰਦੀ ਹੈ, ਅਤੇ ਜਦੋਂ ਟਿਕਟਾਂ ਦੇਣੀਆਂ ਨੇ ਫਿਰ ਇਲੈਕਸ਼ਨ ਦੇ ਟਾਈਮ, ਫਿਰ ਜਿਹੜਾ ਲੀਡਰ ਹੈ ਉਹਦੇ ਮੁੰਡੇ ਨੂੰ ਟਿਕਟ ਜਾਊਗੀ ਜਾਂ ਉਹਦੇ ਭਤੀਜੇ ਨੂੰ ਜਾਊਗੀ, ਤੁਸੀਂ ਲਿਆਓ ਫਿਰ ਆਮ ਯੂਥ ਨੂੰ ਕਿਉਂ ਨਹੀਂ ਦਿੰਦੇ ਟਿਕਟ, ਠੀਕ ਹੈ। ਮਤਲਬ ਤੁਸੀਂ ਸਿਰਫ ਨਾਰਾ ਹੀ ਦਿੰਦੇ ਹੋ ਵੀ ਅਸੀਂ ਯੂਥ ਦਾ ਸਵਾਰਨਾ, ਤੁਸੀਂ ਲਿਆਓ ਆਮ ਜਨਤਾ ਦੇ ਵਿੱਚੋਂ ਭੀੜ,
हुण इलैक्शन है, इलैक्शन पंजाब सरकार ने कहा होया कराओ कॉलेजां च, क्यों नहीं हो रहे, तुसीं कराओ आण दे यूथ नूं, फिर दिक्कत हुंदी है ना। फिर जे कल नूं मुंडा जित के आऊगा लोकां दे विचों तां फिर लोकां दी गल करूगा, फिर जिहड़े साडे घराने ने फिर जिन्हां दे मुंडिआं नूं यूथ दे नाम ते टिकट देणी, चाहे तुसीं हुण अकाली दल दे ला लो, ठीक है, ओह उत्थे यूथ कौण ने, उत्थे सुखबीर बादल जी यूथ ने, ठीक है, आपां कांग्रेस ला लईए उत्थे राहुल गांधी जी यूथ ने, है ना। भी आप कि यूथ की गल करें, तुम जो टिकटा की वंड होंगी है, तुम देख लो भी कि यूथ के कोल टिकट है, तो कि राजनीतिक घराने का है, उतो क्लीयर हो जाता। तो मैनू ऐ लगता भी यूथ आप अगे आन, ठीक है, क्वेश्चन करन, बद तो बद पार्टीसपेट करन, मैं लगता। ठीक है, एक छोटा जहा ब्रेक लैने, ब्रेक तो वापस आवेंगे। यहाँ टकराव की स्थिति पैदा की जा रही है, इस टकराव की स्थिति पिछे सियासत का कोई मकसद है या नहीं है, सवाल यह नहीं है, समाज का कि मकसद हैगा जिहड़ा कि सीधे राह नहीं पै रहा है, तो वह समाज जिहड़ा कुराहे पिया सियासत उसका फायदा लै सकती है, तो इस करके सियासत है जिहड़ी उस जिहड़ा सिस्टम हैगा वह चाहुंदा नहीं कि तुहानूं बुनियादी सहूलत मिलन, तुहानूं जिहड़ा जिहड़े अदारे तुसीं पढ़ते पे हो उत्थे तुहानूं सहूलत प्रदान कीतियां जाण, क्योंकि सियासत नूं पता है टकराव तुहाडे च हैगा, तुसीं इहदे विच उलझे रहोगे, इस करके इन्हां उलझणां चों बाहर आओ, जिथे सवाल उठते उन्हां सवालों के जवाब मंगने शुरू कर दो, नहीं तो इहो जिहे तुगलकी फरमान आउंदे रहणगे। मेरे कोल पिया सरकारी मैडिकल कॉलेज अमृतसर दा फरमान, इहदे विच बड़े शब्द लिखे हुए जिंदे विच आपदे आप नूं सही साबित करने की कोशिश की जा रही है कि यहोजे कपड़े पाओ सब कुछ ठीक हो जाएगा। सरकारी मैडिकल कॉलेज अमृतसर का शायद ये फरमान वापस हो जाएगा, पर जिहड़ा इहदा नतीजा आएगा उस पर नज़र भी जरूर रखांगे। फिर तो वापस आ रहे विद्यक अदारों में कुड़ियों की आज़ादी के की मायने है। डॉक्टर प्रेम राजपूत, कुड़ियाँ आज़ादी मंगदियाँ पईआं हैगियां, आज़ादी उन्होंने हर सिस्टम तो चाहिए है, जिहड़ा पति प्रधान समाज, पुरश प्रधान समाज, एक पति सरपंच समाज, योजे समाज तो उन्होंने आज़ादी चाहिए हैगी है। सवाल यह भी हैगा कि जो स्टूडेंट इलैक्शन होंगे, स्टूडेंट कौंसल दिया चोणा भी होंगे, उन्हें स्टूडेंट लीडर है जी कुड़ी नहीं आ सकती, कुड़ी है जी उन बंदिशा बहुत है, तो उन्होंने घरों भी बंदिश हैगी है, भाई तू इलैक्शन नहीं खड़ना गा, जो एक कुड़ी झंडा चकती है तो जो चोणा में जित भी जाती हैगी है, वह कुड़ियों लिए की कर पाती है, क्योंकि मैं एग्जाम्पल पंजाब यूनिवर्सिटी ला रही मैं। हाँ बिल्कुल ठीक है, असी पूरा एनालिसिस भी कर, बहुत घट जगह पर है जिते कुड़ियाँ जड़िया उपरली वाली पोजिशन जी, और क्योंकि मैं पंजाब यूनिवर्सिटी कैंपस से रही हाँ तो वोटा कुड़ियों दिया होंदिया, कैंपेनिंग भी कुड़ियों के होस्टल होंगी है, पर चाहे कोई पार्टी है जी उत्ते वाली पोजिशन है वह कुड़ियों देन से उन्होंने हमेशा कतराते हैं, उनका तो एक ही है जवाब कि चाहे वह असली राजनीति है तो चाहे ये वाली समाज वाली रीति है कि तुसी अपने ही जड़ी पावर है वो नहीं देन उतार वो अपने चो नहीं छड़ते। सो इस पिछे कुड़ियां नू जदोजहद करनी पै रही है, और मैं बड़ी खुशी है कि पंजाब यूनिवर्सिटी एक बहुत पहले हुए थे, और बड़ी उन्होंने कोई इन्ने मायने नहीं रखती सी कि साढ़े ऐत के जड़ी प्रेजिडेंट है वो एक लड़की चुन करके आई है और काफ़ी अच्छी वोटा ने जित के आई। सो एक ट्रेंड हो रहा हूँ शुरू, जे ये इतने ट्रेंड हो गया तो बाकी जगह पर भी ट्रेंड आएगा, ये जड़ियाँ पैट्रियाकल वैल्यूज़ हैं, प्रतिष्ठित समाज है, इनू हुण चैलेंज तो आएगा आएगा, और ये तुहाडा जिहड़ा तुसीं पहले एक लाइन कही सी शुरू च कि उह सियासत च किवें आणगियां, तो जे इत्थों यूनिवर्सिटी च ही नहीं वह इलैक्शन लड़ सकदियां तो अगे आ सकदियां तो वह बाकी जगह पर किवें आणगियां। तो मैं तो इस गल की हामी भी भरदी हाँ कि कुड़ियां नूं सिर्फ यूनिवर्सिटी च भी नहीं आना चाहिए, औरतों नूं साड़ी बाकी राजनीति दे विच भी अगे आना चाहिए, ये 33% देन या ना देन, 40% देन ना देन, उन्हां नूं हुण अगे आप भी इलैक्शन जड़ियां लड़निया चाहिए। तो एक ट्रेंड जरूर सैट हो गया, इट्स ए बहुत हैप्पी ट्रेंड जिन्हों मैं कहंगी वो शुरू हो गया, और ये गल नहीं है कि वह डिजर्व नहीं करदियां, डिजर्व भी करदियां, लेकिन जिहड़ा तुसीं कहे कुड़ियां वास्ते की करनगियां, जदों कोई पोजिशन पर इलैक्ट हुंदा उदों तुसीं ये नहीं पहले तुहाडा ख्याल आंदा भी कुड़ियां वास्ते की करना है, तो वो स्टूडेंट लीडर इलैक्ट होकर के आए, तो उन्हें दोनों तबकों लई गल करनी कि यूनिवर्सिटी विच एजुकेशनल सिस्टम किहो जिहा है, यूनिवर्सिटी की फैकल्टी पोजिशन किहो जिही है, तुहाडियां रिसर्च फैसिलिटीज़, तुहाडियां लैब फैसिलिटीज़, थोड़ा झुकाव तां रहिंदा ना, पहला मैं कहन लगी हाँ कि पहला तो यह है। सो असी ये ना सोच के चलीए कि एक लड़की आ गई है तो बायस होके, लेकिन हाँ
उनका चुकाव जरूर होएगा क्योंकि उन्हें आप ही सफ़र किया है और जड़िया कुड़ियां वोट भी पा रही मुंडिया तो अलावा वह भी कुछ उम्मीद कर दी है। इस पिछे मैं लगता है कि पंजाब यूनिवर्सिटी तो मामले थोड़ा बायस हो गया नहीं मैं क्योंकि नहीं मुंडे कट होंगे मैं इस पिछे कह रही कि खुशी हो रही है कि दो बड़ा बैलेंस होंदे हुए भी वह दूसरे पास भी ध्यान देंदी है कि कुड़ियों वास्ते भी की किया जाना चाहिए क्योंकि तकड़ी इस तरह बराबर दी नहीं है सो इस पिछे उन्होंने भी देना इसे पिछे जी पंजाब यूनिवर्सिटी के स्टूडेंट जी एस एल ए कौंसल की उन्होंने वालों डिमांड आ रही है कि साढ़े होस्टल के टाइमिंग जोड़े है वो बदले जाने चाहिए। चलो लवनी ठाकुर सवाल यह है कि जो असी इस चर्चा के मेहमान सदने से असी सोच रहे थे कि कुड़ियाँ इतने बैठन क्योंकि कुड़ियों की चर्चा सानू ना तो स्टूडेंट लीडर कुड़ी को मिलती पी है जे कोई मिलती है तो वह बिजी बहुत हैगी आ नहीं सकती तो मुंडिया वागू जो मर्द प्रधान समाज हैगा उन्होंने वागू कुड़ियाँ आम तौर पर इन चर्चाओं में शामिल नहीं होंगे। मैं जी थोड़े गल करना चाहना जिदा मैडम ने गल की मैं उन्होंने अगे तोरदा कि सब तो पहला तो तुम कहने पे वह कुड़ियों लिए की करेगी एक कुड़ी ने इलैक्शन लड़िया वो जित गई यही एड्डी वड्डी इंस्पीरेशन है भाई असी भी हैं असी भी गिणती का हिस्सा हैं ठीक है और जिथे तक कुड़ियों की गल पॉलिटिक्स दे विच रही जिथे भी कुड़ियां आईया ने मैदान च उत्थे उन्होंने अपनी थां बनाई है गल सिर्फ यह एक घेरा तोड़न की है मैं थोड़ा जिहा थोड़ा समा लूँगा जिदा गल करते हैं कि दिमाग दिमाग जदों भी आप कोई भी डिसीजन लैन लगते हैं तो दिमाग जिहड़ा सानू एक वार्निंग दिंदा क्योंकि दिमाग की प्रोग्रामिंग उस तरह की है कि मतलब जिदा असी कोई भी डिसीजन लवेंगे तो कहूगा भी ना मतलब ये ना करो ये अनकंफर्टेबल है मतलब वो प्रोग्रामिंग इस तरह की हुई भी है वो थानू अनकंफर्टेबल नहीं होने दूगा तो जिस तरह असी कोई भी फैसला लैंने वो थानू थोड़े समय लिए रोकता है पर जेडे लोग उस चीज़ को तोड़ के अगे निकलते हैं फिर अगे वधदे ने हुण कुड़ियां पॉलिटिक्स दे विच हुण औरतां हुण तुसी मायावती नू देखो ठीक है तुसी जयललिता नू देखिया ठीक है तुसी वसुंधरा राजे रही है मुख्यमंत्री ठीक है ममता रही मतलब पॉलिटिक्स जड़िया जड़िया औरतां डट के काम कर रही वो थां बना रही अपनियां चाहे किसी भी प्लेटफॉर्म पर हो और मैं लगता है कि जिथे तक आजादी की गल तुसी करते हो कुड़ियां की आजादी उन्होंने एक चीज़ तो आजादी की गल नहीं है कली कपड़िया तो उन्होंने जो स्ट्रगल है जीवन का जो शुरू होंगी जो ढिड के अंदर होंगे उन्होंने लड़ाई उत्थों शुरू हो जाती है पहला तो कि असी बचना है कि नहीं बचना फिर जो उत्थों जित के निकल दया ने लड़ना पैना पहला सती भी कर देंगे मार भी धक्के ही देंगे ठीक है लड़ना पैना और लड़के ही जितनगे डॉक्टर पहलागर बहुत स्वागत करते हैं डॉक्टर पहलागर सबका रजिस्ट्रार ने बाफरी यूनिवर्सिटी ऑफ हेल्थ साइंसेज थोड़ा जहा देरी ना पहुंचे है पर इन्हों सारे मुद्दे का पता है अमृतसर सरकारी मेडिकल कॉलेज का फरमान डॉक्टर पहलागर हाँ जी सवाल तो उन्हें करना चाहूँगा हाँ जी ये तुम तो मेडिकल चंगी तरह समझते हो जीन्स टॉप कैपरी इन्ना ठीक हो जाता मेडिकल स्टूडेंट का सारा जो पढ़ाई का सिस्टम है देखो जितों तक सवाल है ना ये कपड़िया का कदम मेडिकल कॉलेजों मुद्दा आया ही नहीं ये जिड़े भी बंदे इस प्रिंसीपल है जी एक खास विचारधारा संबंधित है इस करके दस दो ना चलो जेड़े रोजी कपड़ियां दे मैं पूछ लंदा जेड़े क्वेश्चन ही कपड़ियां ते करदे ने जेड़े क्वेश्चन और चलो मैं सीधा सवाल कर देना ए सियासत ने ए सारा कुछ कीता हां मैं दसदा क्यों तीन मेडिकल कॉलेज ने सरकारी तिन्ना दे विच जे कोई फैसला ड्रेस दा किसी चीज दा फैसला लेना है वड्डा फैसला वो सरकार ने लेना है ना कि किसी प्रिंसीपल कोई अधिकार नहीं वो कहे भी तुसी आ कपड़े पा के आओगे आ नहीं पा के आओगे ओदे कोल सिलेबस है वो अपना टाइम टेबल तय करन दा एक फैसला है उसके कोल हस्पताल चलाउण दा फैसला है हुण उत्थे इशू की होया अज तक वो मेडिकल 1939 तो खुल्लिया होया वो पहला वो मेडिकल स्कूल सी फिर वो मेडिकल कॉलेज बन गया आ पटियाला मेडिकल कॉलेज है असी इन्ने कॉलेजों च पढ़िया इन्ने कॉलेजों च टीचर हाँ असी तो कदे देखिया नहीं भी कदे ड्रैस करके कोई प्रॉब्लम आई होवे ड्रैस कोड च की है डॉक्टरों ने वाइट कोट पाना अरे जे असी वाइट कोट नहीं पाया हुंदा सी सानू क्लास चो कढ दिंदे सी वो भी क्लीनिकल क्लास वेले हस्पताल च जाना है जे थ्योरी दी क्लास वेले जाना है उदों कोई वाइट कोट दी लोड़ नहीं है दूजी गल ये आम कॉलेजों का हिसाब नहीं है रात में 12 बजे 11 बजे भी क्लासा लगदिया ने हस्पताल च क्लासा लगदिया ने कि कोर्ट की गल करोगे लाइब्रेरी रात में खुली रहती है लाइब्रेरी च पढ़ने जाना है ये साधारण पढ़ाई वाली गल नहीं ये तो 24 घंटे पढ़ाई करने वाली गल है सो जब तुम उत्थे की है होस्टल सप निकलते हैं होस्टल के कमरे के बाथरूम के गेट नहीं है तो
ਇੱਕ ਨੂੰ ਗੇ ਬਾਹਰ ਖੜਨਾ ਪੈਂਦਾ ਅਤੇ ਦੂਜੀ ਤਾਂ ਕੁੜੀ ਅੰਦਰ ਜਾਂਦੀ ਹੈ। ਤੀਜੀ ਗੱਲ ਉੱਥੇ ਕੀ ਹੈ, ਤਿੰਨ ਤਿੰਨ ਬੱਚਿਆਂ ਨੂੰ ਇੱਕ ਕਮਰੇ 'ਚ ਤੂਰ ਕੇ 25,000 ਰੁਪਇਆ ਹੋਸਟਲਾਂ ਕਰਾਇਆ, ਜਿਹੜਾ ਪੰਜਾਬ ਦੇ ਵਿੱਚ ਸਾਰੇ ਸਰਕਾਰੀ ਹੋਸਟਲ, ਚਾਹੇ ਉਹ ਇੰਜੀਨੀਅਰਿੰਗ ਕਾਲਜ ਦੇ ਨੇ, ਚਾਹੇ ਉਹ ਕਿਸੇ ਯੂਨੀਵਰਸਿਟੀ ਦੇ ਨੇ, ਚਾਹੇ ਉਹ ਕਿਸੇ ਹੋਰ ਕਾਲਜ ਦੇ ਨੇ, ਸਾਰਿਆਂ ਤੋਂ 10 ਗੁਣਾ ਕਿਰਾਇਆ। ਆ BEd ਕਾਲਜ ਹੈ ਪਟਿਆਲੇ, ਫਿਜ਼ੀਕਲ ਕਾਲਜ ਹੈ, 25,000 ਕਿਰਾਏ ਦਾ ਲੈਂਦੇ ਨੇ। ਉੱਥੇ ਨਾ ਮੰਜਾ ਦਿੰਦੇ ਨੇ, ਨਾ ਅਲਮਾਰੀ ਦਿੰਦੇ ਨੇ, ਅਤੇ ਜੇ ਉਹਨੇ AC ਲਾਉਣਾ, ਜੇ ਕੂਲਰ ਲਾਉਣਾ ਤਾਂ ਮੇਰੇ ਖਿਆਲ 3,000 ਰੁਪਏ ਲੈਂਦੇ, ਜੇ AC ਲਾਉਣਾ 7,000 ਰੁਪਏ ਉਹ ਤੋਂ ਐਕਸਟਰਾ ਲਿਆ ਜਾਂਦਾ। ਸੋ ਜੇ ਜਿਹੜੀ ਗੱਲ ਦੀ ਉੱਥੇ ਲੋੜ ਹੈ, ਪੜ੍ਹਾਈ ਦਾ ਹਾਲ ਕੀ ਹੈ, ਟੀਚਰ ਕਲਾਸ ਨਹੀਂ ਦੇ ਰਿਹਾ, ਜੇ ਉੱਥੇ ਮਰੀਜ਼ ਨਹੀਂ ਆ ਰਹੇ, ਸਾਰੇ ਮਰੀਜ਼ ਚੱਕ ਕੇ ਰੈਫਰ ਕਰੇ ਜਾਂਦੇ ਨੇ PGI ਨੂੰ, ਇੱਥੇ PGI ਛੋੜ ਵੱਢਣ ਕਿਉਂ ਹੈ? ਤੁਸੀਂ ਪੜ੍ਹਾਉਣ ਦਾ ਸੁਧਾਰ ਨਹੀਂ ਕਰ ਰਹੇ, ਕਲੀਨਿਕਲ ਟ੍ਰੇਨਿੰਗ ਦਾ ਕੋਈ ਸੁਧਾਰ ਨਹੀਂ ਕਰ ਰਹੇ, ਮਾਡਰਨ ਕਲੀਨਿਕਲ ਟ੍ਰੇਨਿੰਗ ਤੁਸੀਂ ਦੇ ਨਹੀਂ ਰਹੇ, ਕੋਈ ਇਹੋ ਜਿਹੇ ਉੱਚੇ ਆਪਰੇਸ਼ਨ ਤੁਸੀਂ ਕਰ ਨਹੀਂ ਰਹੇ ਜਿਹਦਾ ਬੱਚਾ ਸਿੱਖੇ, MD MS ਵੀ ਕਰਕੇ ਆਪਦੀਆਂ ਨਾਕਾਮੀਆਂ ਛਪਾਉਣ ਦੇ ਲਈ ਕੱਪੜਿਆਂ ਸਹਾਰਾ ਲਿੱਤਾ ਜਾ ਰਿਹਾ ਹੈ। ਨਾਲ ਤੁਸੀਂ ਅੱਜ ਤੱਕ, ਮੈਂ ਕਹਿੰਦਾ ਵੀ ਮੈਂ ਆਪ ਸਟੂਡੈਂਟ ਰਿਹਾ, ਮੈਂ ਆਪ ਟੀਚਰ ਰਿਹਾ, ਟੀਚਰ ਰਿਹਾ, ਯੂਨੀਵਰਸਿਟੀ ਦਾ ਰਜਿਸਟਰ ਹਾਂ, ਸਾਨੂੰ ਤਾਂ ਕਦੇ ਆਇਆ ਨਹੀਂ। ਰਾਤ ਨੂੰ ਜਿਹਨੇ 12 ਵਜੇ ਕਲਾਸ ਅਟੈਂਡ ਕਰਨੀ ਹੈ, ਅਗਲੀ ਗੱਲ ਇਹ ਬਾਕੀ ਸਧਾਰਨ ਕਲਾਸ, ਅਸੀਂ ਆਪਰੇਸ਼ਨ ਸੈਂਟਰ 'ਚ ਆਪਰੇਸ਼ਨ ਕਰ ਰਹੇ ਹਾਂ, ਉੱਥੇ ਤਾਂ ਤੁਹਾਨੂੰ ਪਤਾ ਹੀ ਹੈ ਹਾਲਤਾਂ ਕੀ ਨੇ ਮਰੀਜ਼ ਦਾ, ਜਦ ਆਪਰੇਸ਼ਨ ਕਰਨਾ ਅਤੇ ਉਦੋਂ ਨਾ ਕੁਛ ਹੋ ਗਿਆ। ਮੈਡੀਕਲ ਕਾਲਜਾਂ ਦੇ ਸਟੂਡੈਂਟ ਬੜੇ ਰਿਸਪੋਂਸੀਬਲ ਨੇ, ਜੇ ਤੁਸੀਂ ਉਹਨਾਂ ਨੂੰ ਡਰੈਸ ਕੋਡ ਦੇ ਵਿੱਚ ਰੱਖ ਕੇ ਉਹ ਕਰੋਗੇ, ਉਹ ਮਰੀਜ਼ਾਂ ਦੇ ਕਿਹੜੇ? ਹੋਰ ਅਗਲੀ ਗੱਲ ਮੈਂ ਛੋਟੀ ਜਿਹੀ ਗੱਲ ਖਾਂਗਾ ਬਸ, 25-26 ਵਾਲੇ ਮਰੀਜ਼ ਗੁੰਡੇ ਬਦਮਾਸ਼ ਉੱਥੇ ਆਉਂਦੇ ਨੇ, ਸ਼ਰਾਬਾਂ ਪੀਤੀਆਂ ਹੁੰਦੀਆਂ ਨੇ, ਤਾਂ ਵੀ ਪਰਚੇ ਵੀ ਕੱਢਦੇ ਹਾਂ ਅਸੀਂ, ਕੁੜੀਆਂ ਵੀ ਪਰਚੇ ਕੱਢਦੀਆਂ ਨੇ, ਕੋਰਟਾਂ 'ਚ ਵੀ ਜਾਂਦੇ ਹਾਂ, ਉੱਥੇ ਕਿਹੜੇ ਡਰੈਸ ਕੋਡ ਦੀ ਗੱਲ ਹੈ? ਐਵੇਂ ਡਰੈਸ ਕੋਡ ਦੀਆਂ ਗੱਲਾਂ ਕਰਦੇ ਨੇ, ਪੜ੍ਹਾਈ ਇਹ ਕਰਾ ਨਹੀਂ ਰਹੇ, ਫੀਸਾਂ ਇਹ ਸਭ ਤੋਂ, ਹਿੰਦੁਸਤਾਨ ਸਭ ਤੋਂ ਜ਼ਿਆਦਾ ਫੀਸਾਂ ਸਰਕਾਰੀ ਮੈਡੀਕਲ ਕਾਲਜਾਂ ਦੀਆਂ ਪਟਿਆਲਾ ਅੰਮ੍ਰਿਤਸਰ ਦੇ ਵਿੱਚ ਨੇ, ਉਹਦਾ ਇਹ ਹੱਲ ਨਹੀਂ ਕਰ ਰਹੇ। ਇੱਕ ਛੋਟਾ ਜਿਹਾ ਬ੍ਰੇਕ ਲੈਣਾ, ਬ੍ਰੇਕ ਤੋਂ ਵਾਪਸ ਆਵਾਂਗੇ। ਮੈਂ ਇਸ ਚਰਚਾ ਦੇ ਸ਼ੁਰੂ ਵਿੱਚ ਗੱਲ ਕਹੀ ਸੀ ਕਿ ਕੁਛ ਹੋਰ ਹੈਗਾ ਮਸਲਾ, ਉਹ ਮਸਲਾ ਸਾਡੇ ਸਾਹਮਣੇ ਆ ਗਿਆ, ਹੋਸਟਲ ਦੀਆਂ ਫੀਸਾਂ ਜ਼ਿਆਦਾ ਹੈਗੀਆਂ, ਪੜ੍ਹਾਈ ਹੈ ਜਿਹੜੀ ਉਹ ਚੰਗੀ ਤਰ੍ਹਾਂ ਕਰਵਾਈ ਨਹੀਂ ਜਾ ਰਹੀ, ਸਵਾਲ ਇਹ ਹੈਗਾ ਕਿ ਜਿਹੜੀ ਪੜ੍ਹਾਈ ਹੈ ਮਹਿੰਗੀ ਹੈ ਅਤੇ ਜਿਹੜਾ ਡਰੈਸ ਕੋਡ ਦਾ ਬਹਾਨਾ ਬਣਾਇਆ ਜਾ ਰਿਹਾ, ਅਤੇ ਬਾਥਰੂਮ ਦੇ ਗੇਟ 'ਤੇ ਜਿਹੜੇ ਨੇ ਗੱਲ ਕੀਤੀ ਹੈ ਕਿ ਸੱਪ ਤੁਰੇ ਫਿਰਦੇ ਹੈਗੇ ਉੱਥੇ, ਉਹਨਾਂ ਸੱਪਾਂ ਨੂੰ ਛਪਾਉਣ ਦੇ ਲਈ ਇਹ ਕੱਪੜਿਆਂ ਸਾਰਾ ਲਿੱਤਾ ਜਾ ਰਿਹਾ। ਇਹਨਾਂ ਦੀ ਸੋਚ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਤੁਹਾਡਾ ਧਿਆਨ ਭਟਕਾਈ ਜਾਂਦੇ ਆ, ਕਿਵੇਂ ਯੂਥ ਆ ਜਿਹੜਾ ਅੱਗੇ ਜਾਵੇਗਾ, ਅਤੇ ਅਸੀਂ ਯੂਥ ਦੀ ਗੱਲ ਕਰ ਰਹੇ ਹਾਂ, ਬ੍ਰੇਕ ਤੋਂ ਵਾਪਸ ਆ ਕੇ ਫਿਰ ਕਰਾਂਗੇ ਜ਼ਰੂਰ। ਵਿੱਦਿਅਕ ਅਦਾਰਿਆਂ ਵਿੱਚ ਕੁੜੀਆਂ ਦੀ ਆਜ਼ਾਦੀ ਦੇ ਕੀ ਮਾਇਨੇ ਹੈ? ਡਾਕਟਰ ਪਹਿਲਾ ਗਰਗ, ਤੁਸੀਂ ਜਿਹੜੀਆਂ ਗੱਲਾਂ ਕੀਤੀਆਂ ਹੈਗੀਆਂ ਕਿ ਅਸਲ ਚੀਜ਼ਾਂ ਕੁਛ ਹੋਰ ਹੈਗੀਆਂ, ਹਾਂਜੀ, ਇਹਨਾਂ ਨਾਲ ਜਿਹੜੇ ਮੁੰਡਿਆਂ ਵਾਸਤੇ ਵੀ ਡਰੈਸ ਕੋਡ ਕਿਹਾ ਹੈਗਾ? ਆਈ ਐਗਰੀ ਵੀ ਇਹਨਾਂ ਨੇ ਕਿਹਾ ਮੁੰਡਿਆਂ ਵਾਸਤੇ, ਕੁੜੀਆਂ ਵਾਸਤੇ ਵੀ ਹੈ। ਪਹਿਲੀ ਗੱਲ, ਡਰੈਸ 'ਚ ਸਿਰਫ ਵਾਈਟ ਕੋਟ, ਜਿਵੇਂ ਮੈਂ ਪਹਿਲਾਂ ਹੀ ਕਿਹਾ, ਡਾਕਟਰਾਂ ਵਾਸਤੇ ਇਹੋ ਜਿਹਾ ਕੋਈ ਡਰੈਸ ਕੋਡ ਨਹੀਂ, ਨਾ ਕਿਤੇ ਪੂਰੀ ਦੁਨੀਆ 'ਚ ਹੈ। ਕੋਈ ਕਹੋ ਜੀ ਮਲਟੀਨੈਸ਼ਨਲ ਕਾਰਪੋਰੇਸ਼ਨ ਡਾਕਟਰ ਥੋੜ੍ਹੇ ਜਾਂਦੇ ਨੇ, ਵੀ ਇੱਥੇ ਅਨੰਦਪੁਰ ਜਾ ਕੇ ਇਲਾਜ ਕਰਨਾ, ਇੱਥੇ ਚਮਕੌਰ ਸਾਹਿਬ ਜਾ ਕੇ PSC ਜਦ ਕੁੜੀ ਨੇ ਬੈਠਣਾ, ਕਿਹੜੇ ਡਰੈਸ ਕੋਡ ਦੀ ਉਹ ਗੱਲ ਕਰਦੇ ਨੇ? ਕੋਈ ਉਹਦੀ ਸਿਕਿਉਰਿਟੀ ਨਹੀਂ, ਇਹਦੇ ਬਾਅਦ ਜਦੋਂ ਕੰਮ ਕਰਦੇ ਨੇ। ਸੋ ਇਹ ਜਿਹੜਾ ਡਾਕਟਰਾਂ ਦਾ ਜਿਹੜਾ, ਪਹਿਲੀ ਗੱਲ 18 ਸਾਲ 'ਤੇ ਤਾਂ ਉੱਥੇ ਐਡਮਿਸ਼ਨ ਹੁੰਦੀ ਹੈ, ਇਟ ਇਜ਼ ਨੋਟ ਅ ਸਿੰਪਲ ਕੋਰਸ, 5.5 ਸਾਲ ਦਾ ਕੋਰਸ ਹੈ। ਫਿਰ ਉੱਥੇ MD MS ਕਰਦੇ ਨੇ, ਔਰ MD MS ਕਰਨ ਵਾਲੇ PCMS ਦੇ ਡਾਕਟਰ ਵੀ ਹੈਗੇ ਨੇ, ਕਿਹਨੂੰ ਕੋਲ 24 ਘੰਟੇ ਉੱਥੇ ਕੰਮ ਕਰਨਾ, ਥੀਏਟਰ 24 ਘੰਟੇ ਚੱਲਦੇ ਨੇ, ਪੜ੍ਹਾਈਆਂ ਥਿਊਰੀ ਦੀਆਂ ਕਲਾਸਾਂ ਰਾਤਾਂ ਨੂੰ ਲੱਗਦੀਆਂ ਨੇ, ਅਤੇ ਕਲੀਨਿਕਲ ਕਲਾਸਾਂ ਤਾਂ ਲੱਗਦੀਆਂ ਹੀ ਨੇ। ਅਗਲੀ ਗੱਲ ਅੰਮ੍ਰਿਤਸਰ ਦੀ, ਜੇ ਮੈਂ ਕਦੇ ਦੀ ਗੱਲ ਕਰਾਂ, ਜਿੱਥੇ ਉਹਨਾਂ ਦਾ ਹੋਸਟਲ ਹੈ ਉੱਥੋਂ ਜਾ ਕੇ ਗੁਰੂ ਨਾਨਕ ਦੇਵ ਹਸਪਤਾਲ ਵਿੱਚ ਦੀ ਇੰਨਾ ਉਜਾੜ ਪਿਆ, ਉਹਦੇ 'ਤੇ ਕੋਈ ਪ੍ਰਬੰਧ ਨਹੀਂ ਕਰਦੇ, ਉੱਥੇ ਲਾਈਟਾਂ ਤੱਕ ਨਹੀਂ। ਮੈਂ ਆਪ ਉੱਥੇ ਰਿਹਾ, ਇੱਕ ਵਾਰੀ ਸਾਡੇ ਤਾਂ ਗੋਲੀ ਚਲਾਤੀ, ਅਸੀਂ ਹੋਸਟਲ ਤੋਂ ਗੁਰੂ ਨਾਨਕ ਦੇਵ ਹਸਪਤਾਲ ਵੱਲ ਨੂੰ ਜਾ ਰਹੇ ਸੀ, ਗੋਲੀ ਚਲਾਤੀ, ਉਹ ਜਿਹੜਾ ਬੰਦਾ ਮੋਟਰਸਾਈਕਲ ਚਲਾ ਰਿਹਾ, ਮੈਂ ਤਾਂ ਪਿੱਛੇ ਬੈਠਾ ਸੀ, ਬਚ ਗਿਆ, ਅਤੇ ਉਹਦੀ ਉਂਗਲ ਉੜ ਗਈ ਸੀ। ਇਹ ਮਤਲਬ ਐਡਾ ਵੱਡਾ ਕੈਂਪਸ ਹੈ, ਉਹ ਉਸ ਕੈਂਪਸ 'ਚ ਕੋਈ ਪ੍ਰਬੰਧ ਨਹੀਂ ਕਰ ਰਹੇ। ਜਾ ਕੇ ਮੈਡੀਕਲ ਕਾਲਜ ਕਦੇ ਤੁਸੀਂ ਜੇ ਤੁਹਾਡੇ ਆਪਦੇ ਜਰਨਲਿਸਟ ਨੂੰ ਭੇਜੋਗੇ ਨਾ ਕਦੀ ਹਿੰਮਤ ਕਰੋ ਤਾਂ ਜਾ ਕੇ ਦੇਖੋ ਉਹਦਾ ਹਾਲ ਕੀ ਹੈ। ਇੰਨਾ ਪੈਸਾ ਖਰਚਤਾ, ਸਾਰਾ ਪੈਸਾ ਪਤਾ ਨਹੀਂ ਕਿੱਥੇ ਜਾਂਦਾ, ਬਿਲਡਿੰਗਾਂ 'ਚ ਖਾਈ ਜਾਂਦੇ ਨੇ। ਹੁਣ ਅਸੀਂ ਸੁਪਰ ਸਪੈਸ਼ਲਿਟੀ ਬਲਾਕ ਅੱਜ ਤੱਕ ਨਹੀਂ ਬਣਿਆ, ਨਾ ਉੱਥੇ ਕਾਰਡੀਓਲੋਜੀ ਚੱਲਦੀ ਹੈ, ਨਾ ਉੱਥੇ ਨਿਊਰੋਲੋਜੀ ਚੱਲਦੀ ਹੈ, ਸਾਰੇ ਹੱਡੀ ਦੇ ਕੇਸ। ਡਾਕਟਰ ਪਹਿਲਾਂ ਕਰਕੇ ਇੱਥੇ ਬੈਠੇ, ਮੈਂ ਤੁਹਾਡੇ ਸਾਹਮਣੇ ਪ੍ਰੋਮਿਸ ਕਰ ਰਿਹਾ, ਜਿਹੜੀਆਂ ਉੱਥੇ ਮੈਡੀਕਲ ਕਾਲਜ ਦੀਆਂ ਉਨਤਾਈਆਂ ਹੈਗੀਆਂ ਉਹਦੀ ਇੱਕ ਰਿਪੋਰਟ ਤਾਂ ਦਿਖਾਓ। ਨਾ ਉੱਥੇ ਕਾਰਡੀਓਸਰਿਸਕ ਸਰਜਰੀ ਚੱਲਦੀ ਹੈ, ਨਾ ਉੱਥੇ ਜਰੋਲੋਜੀ ਚੱਲਦੀ ਹੈ, ਇੱਕ ਵੀ ਸੁਪਰ ਸਪੈਸ਼ਲਿਟੀ ਨਹੀਂ ਚੱਲਦੀ। 80 'ਚ ਖੋਲ੍ਹੀ ਅਸੀਂ, ਉਹ ਬੰਦ ਕਰਤੀਆਂ ਸਾਰੀਆਂ, ਅਤੇ ਇਹ ਕਹਿੰਦੇ ਅਸੀਂ ਮੈਡੀਕਲ ਕਾਲਜ। ਮੈਂ ਇੱਕ ਛੋਟੀ ਜਿਹੀ ਗੱਲ ਦੇ ਕੇ ਗੱਲ ਖਤਮ ਕਰਾਂਗਾ ਆਪਦੀ। ਫਰੀਦਕੋਟ ਮੈਡੀਕਲ ਕਾਲਜ, ਮੈਂ ਫਰੀਦਕੋਟ ਦਾ ਤੁਹਾਨੂੰ ਪਤਾ ਰਜਿਸਟਰ ਰਿਹਾ, ਹਾਂਜੀ, ਕਾਲਜ ਸਾਨੂੰ ਦਿੱਤਾ, ਉੱਥੇ ਮੁੰਡਿਆਂ ਤੋਂ ਕਹਿ ਕੇ ਹੜਤਾਲ ਕਰਾਤੀ, ਜਦ ਅਸੀਂ ਮਾੜੇ ਮੋਟੇ ਇੰਪਰੂਵਮੈਂਟ ਕਰੀ ਅਸੀਂ ਹੜਤਾਲ 'ਚ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਇੱਥੇ ਸੜਕ ਦੇ ਉੱਤੇ ਬੱਚਾ ਮਰ ਜਾਂਦਾ ਹੈ, ਪ੍ਰਿੰਸੀਪਲ ਆਉਂਦਾ ਨਹੀਂ ਸੜਕ 'ਤੇ ਐਕਸੀਡੈਂਟ ਹੋ ਕੇ, ਕੁੜੀਆਂ ਦੇ ਹੋਸਟਲ 'ਚ ਗੁੰਡੇ ਆ ਜਾਂਦੇ ਨੇ, ਉੱਥੇ ਤੁਸੀਂ ਬੋਲਦੇ ਨਹੀਂ, ਤੁਹਾਨੂੰ ਕੋਈ ਇਨਡੋਰ ਗੇਮ ਨਹੀਂ, ਤੁਹਾਡੇ ਕੋਲ ਮਰੀਜ਼ ਨਹੀਂ ਸੀ ਪੜ੍ਹਨ ਵਾਸਤੇ, ਤੁਹਾਡੀ ਕਲਾਸ ਨਹੀਂ ਲੱਗਦੀ ਸੀ,
ਇਹ ਮਸਲੇ ਜੇ ਹੱਲ ਨਾ ਸੀ ਕਰਦੇ ਅਸੀਂ ਕਹਿੰਦੇ ਤੁਸੀਂ ਤਾਂ ਸ਼ਰਾਰਤੀ ਹੋ, ਤੁਸੀਂ ਹੁਣ ਸੜਕ ਦੇ ਉਲਟੇ ਪਾਸੇ ਨਾ ਜਾਓ। ਇੱਛਾ ਸ਼ਕਤੀ ਦਾ ਤਰੀਕਾ, ਇੱਛਾ ਸ਼ਕਤੀ ਦਾ ਮਸਲਾ, ਇੱਛਾ ਸ਼ਕਤੀ ਦੀ ਲੋੜ ਹੈ। ਤੇ ਦੂਜੀ ਗੱਲ ਲੋੜ ਇੱਛਾ ਸ਼ਕਤੀ ਇਸ ਗੱਲ ਵਾਸਤੇ ਕਿ ਪੜ੍ਹਾਈ ਕਿਵੇਂ ਇੰਪਰੂਵ ਹੋਵੇ, ਲੋੜ ਐਡਰੈਸ ਕੋਡ ਦੀ ਨਹੀਂ ਹੈ, ਵਾਲ ਕਿਵੇਂ ਵਾਲ ਹੋਵੇ। ਮੈਂ ਹੋਰ ਸਵਾਲ ਤੁਹਾਨੂੰ ਕਰਨਾ ਚਾਹੁੰਦਾ, ਫਿਰ ਬਾਕੀ ਮੈਂ ਕੋਲ ਜਾਣਾ ਇੱਕ ਮਿੰਟ ਲੈਣਾ। ਇੱਕ ਮਿੰਟ ਹੀ ਕਰਦੇ, ਜਿਵੇਂ ਅਸੀਂ ਕਹਿੰਦੇ ਆ ਜਦੋਂ ਆਪਰੇਸ਼ਨ ਕਰਨਾ ਉਦੋਂ ਛਾਪ ਕਿਸੇ ਨੇ ਵੈਸੀ ਨਹੀਂ ਪਾਣੀ, ਟਿੱਕਾ ਕਿਸੇ ਨੇ ਵੈਸੀ ਨਹੀਂ ਲਾਣਾ, ਕਾਂਟੇ ਪਾ ਕੇ ਥੋੜਾ ਆਪਰੇਸ਼ਨ ਕਰਦੀਆਂ ਨੇ ਕੁੜੀਆਂ। ਇਹ ਡਰੈਸ ਕੋਡਾਂ ਦੀ ਗੱਲ ਕਰਦੇ ਜਾਣਾ, ਉਹ ਤਾਂ ਉਹ ਸਾਰਾ ਇਹਨਾਂ ਇਹਨਾਂ ਨੂੰ ਪਤਾ ਨਹੀਂ ਡਰੈਸ ਕੋਡ ਦੀ ਕੀ ਗੱਲ। ਮੈਂ ਘਟ ਪਹਿਲਾਂ ਕਰ ਇੱਕ ਸਵਾਲ ਦਾ ਜਵਾਬ ਦੇ ਦਿਓ ਮੈਨੂੰ। ਹਾਂਜੀ, ਤੁਸੀਂ ਡਾਕਟਰੀ ਬਾਰੇ ਤਾਂ ਸਾਰਾ ਕੁਝ ਦੱਸਤਾ, ਹਾਂਜੀ ਵਿਚਾਰਧਾਰਾ ਕਿਹੜੀ ਹੈ ਜਿਹੜੀ ਇਸ ਇਹਦੇ ਵਿੱਚ ਇਸ ਦਫ਼ਤਰੀ ਹੁਕਮ ਵਿੱਚ? ਦੇਖੋ ਦੇਖੋ ਜਿਹੜੇ ਜਿਹੜੀ ਉਹ ਪ੍ਰਿੰਸੀਪਲ ਹੈ, ਮੈਂ ਉਹਨੂੰ ਪਰਸਨਲੀ ਜਾਣਦਾ ਕਿ ਉਹ ਆਰਐਸਐਸ ਦੇ ਨੇੜੇ ਹੈ, ਇਹ ਫੈਕਟ ਹੈ। ਉਹ ਇੱਥੇ ਡਾਇਰੈਕਟਰ ਵੀ ਰਿਹਾ ਡੀਆਰਐਮਈ ਵੀ, ਹਾਲਾਂਕਿ ਮੇਰੀ ਉਹ ਬਹੁਤ ਇੱਜ਼ਤ ਕਰਦੀ ਹੈ, ਹਰ ਮੀਟਿੰਗ ਦੇ ਵਿੱਚ ਮੈਨੂੰ ਬੁਲਾਉਂਦੇ ਸੀ, ਜੋ ਮੈਂ ਕਹਿੰਦਾ ਸੀ ਉਹ ਵੀ ਉਹ ਕਰਦੀ ਹੈ, ਇਮਾਨਦਾਰ ਹੈ। ਪ੍ਰਿੰਸੀਪਲ ਦਾ ਹੁਕਮ ਹੈ, ਆਰਐਸਐਸ ਦਾ ਹੁਕਮ ਹੈ? ਹਾਂਜੀ, ਇਹ ਪ੍ਰਿੰਸੀਪਲ ਦਾ ਹੁਕਮ ਹੈ, ਆਰਐਸਐਸ ਦਾ ਹੁਕਮ ਹੈ? ਨਹੀਂ ਨਹੀਂ, ਇਹ ਨਹੀਂ ਮੈਂ ਕਹਿ ਸਕਦਾ ਵੀ ਕਿਹਦਾ, ਪ੍ਰਿੰਸੀਪਲ ਦਾ ਹੁਕਮ ਤਾਂ ਪ੍ਰਿੰਸੀਪਲ ਦਾ ਹੀ ਹੈ। ਤੁਸੀਂ ਕਹਿੰਦੇ ਖਾਸ ਵਿਚਾਰ? ਨਹੀਂ ਨਹੀਂ, ਉਹ ਮੈਂ ਤਾਂ ਕਹਿਣਾ ਵੀ ਨਹੀਂ ਤਾਂ ਇਹੋ ਜਿਹਾ ਹੁਕਮ ਨਹੀਂ ਆਉਣਾ ਸੀ, ਕਿਉਂਕਿ ਇਹ ਮੈਨੂੰ ਪਤਾ ਵੀ ਉਹ ਆਰਐਸਐਸ ਦੇ ਬੰਦੇ ਨੇ, ਇਹ ਮੈਂ ਕਹਿਣ ਨੂੰ ਤਿਆਰ। ਪਰ ਸਰਕਾਰੀ ਮੁਲਾਜ਼ਮ ਕੋਈ ਕਿਸੇ ਪੋਲੀਟੀਕਲ ਪਾਰਟੀ ਨਾਲ ਜਾਂ ਇਸ ਤਰ੍ਹਾਂ ਨਹੀਂ ਕਰਦਾ, ਉਹ ਇਮਾਨਦਾਰ ਹੈ, ਹਾਰਡ ਵਰਕਰ ਹੈ, ਗਾਇਨੀ ਦੀ ਪ੍ਰੋਫੈਸਰ ਐਂਡ ਹੈੱਡ ਹੈ, ਉਹਨੂੰ ਆਪਣਾ ਕੰਮ ਆਉਂਦਾ ਹੈ, ਐਜ਼ ਡੀਆਰਮੀ ਉਹਨੇ ਇੱਕ ਪੈਸੇ ਦੀ ਹੇਰਾਫੇਰੀ ਨਹੀਂ ਕਰੀ, ਬਹੁਤ ਇਮਾਨਦਾਰ ਹੈ, ਐਫੀਸ਼ੀਐਂਟ ਹੈ। ਪਰ ਇਹ ਹੁਕਮ ਬਿਲਕੁਲ ਗਲਤ ਹੈ, ਇਹ ਤਾਂ ਗਲਤ ਵਾਪਸ ਲੈਣੇ ਪੈਣਗੇ, ਹੁਣ ਬਿਲਕੁਲ ਵਾਪਸ ਲੈਣੇ ਚਾਹੀਦੇ ਨੇ, ਲੈਣੇ ਪੈਣਗੇ। ਲਵਨੀ ਠਾਕੁਰ, ਤੁਸੀਂ ਇਹ ਗੱਲ ਕਹੀ ਸੀਗੀ ਵੀ ਕੋਈ ਜਿਹੜੀ ਵਿਚਾਰਧਾਰਾ ਉਹ ਸਾਡੇ ਅਦਾਰਿਆਂ ਦੇ ਵਿੱਚ ਕੰਮ ਕਰਦੀ ਪਈ ਹੈ, ਡਾਕਟਰ ਪਹਿਲਾਗਰ ਨੇ ਜਿਹੜੀ ਗੱਲ ਕਹੀ ਹੈ ਉਸ ਨੇ ਇਤਫਾਕ ਰੱਖਦੇ ਹੋ ਤੁਸੀਂ? ਬਿਲਕੁਲ ਰੱਖਦੇ ਜੀ, ਬਿਲਕੁਲ ਰੱਖਦੇ। ਸਾਨੂੰ ਲੱਗਦਾ ਵੀ ਕੋਈ ਵਿਚਾਰਧਾਰਾ ਇਹੋ ਜਿਹੀ ਕੰਮ ਕਰ ਰਹੀ ਔਰ ਇਸੇ ਤਰੀਕੇ ਨਾਲ ਕੰਮ ਕਰ ਰਹੀ ਹੈ ਕਿ ਜਿਹੜਾ ਦੇਸ਼ ਦੇ ਵਿੱਚ ਬਾਕੀ ਮਸਲੇ ਨੇ ਉਹਨਾਂ 'ਤੇ ਧਿਆਨ ਨਾ ਪੈਣ ਦਿਓ, ਠੀਕ ਹੈ? ਤੁਹਾਡੇ ਜਿਹੜੇ ਉਹਨਾਂ ਨੂੰ ਹੋਰ ਮਸਲਿਆਂ 'ਚ ਉਲਝਾ ਕੇ, ਚਾਹੇ ਉਹ ਹਿੰਦੂ ਮੁਸਲਮਾਨ ਦੇ ਨੇ, ਚਾਹੇ ਦਲਿਤ ਦੇ ਨੇ, ਚਾਹੇ ਇਸ ਤਰ੍ਹਾਂ ਦੇ ਛੋਟੇ ਮਤਲਬ ਬੜੇ ਨੌਨਸੈਂਸ ਮਸਲੇ ਜਿਨ੍ਹਾਂ ਨੂੰ ਕਹਿ ਰਹੇ ਨੇ, ਅਤੇ ਇਹਦੇ 'ਚ ਹੀ ਯੂਥ ਨੂੰ ਲੜਾ ਕੇ ਰੱਖੋ ਅਤੇ ਜਿਹੜੇ ਵੱਡੇ ਮਸਲੇ ਨੇ ਉਹ ਲੋਕਾਂ ਦੀ ਨਿਗਾਹ ਤੋਂ ਥੱਲੋਂ ਦੀ ਆਰਾਮ ਨਾਲ ਨਿਕਲ ਜਾਣ। ਠੀਕ ਹੈ ਡਾਕਟਰ ਤਾਰਾ ਸੰਧੂ ਜੀ, ਮੈਂ ਤੁਹਾਨੂੰ ਸਵਾਲ ਕਰਨਾ ਚਾਹੁੰਦਾ ਵੀ ਤੁਸੀਂ ਇੱਕ ਚੰਗੀ ਸਿਆਸਤ ਕਰੋ ਜੇ ਸਿਆਸਤ ਕਰਨੀ ਹੈ, ਤੁਸੀਂ ਜਦੋਂ ਸਟੂਡੈਂਟ ਇਲੈਕਸ਼ਨ ਦੀ ਹੁਣ ਗੱਲ ਕਰ ਰਹੇ ਹੋ, ਇੱਕ ਚੰਗੀ ਸਿਆਸਤ ਲੈ ਕੇ ਜਾਓਗੇ ਇਹਨਾਂ ਅਦਾਰਿਆਂ ਦੇ ਵਿੱਚ? ਬਿਲਕੁਲ ਜੀ, ਬਿਲਕੁਲ ਲੈ ਕੇ ਜਾਊਂਗਾ, ਬਿਲਕੁਲ। ਜੇ ਸਟੂਡੈਂਟ, ਮੈਂ ਤੁਹਾਨੂੰ ਦੱਸਾਂ, ਲੜਕੀਆਂ ਦੀ ਗੱਲ ਚੱਲ ਰਹੀ ਹੈ, ਪਿਛਲੇ 10 ਸਾਲਾਂ ਦੇ ਰਿਜ਼ਲਟ ਕੱਢ ਕੇ ਦੇਖ ਲਓ, ਤਿੰਨਾਂ ਯੂਨੀਵਰਸਿਟੀਆਂ ਦੇ ਲੜਕੀਆਂ ਬਹੁਤ ਅੱਗੇ ਗਈਆਂ ਅਕੈਡਮਿਕ ਫੀਲਡ ਦੇ ਵਿੱਚ ਮੁੰਡਿਆਂ ਦੇ ਮੁਕਾਬਲੇ 'ਤੇ। ਇਸ ਕਰਕੇ ਇਸ ਚੀਜ਼ ਨੂੰ ਸਾਨੂੰ ਉਭਾਰਨਾ ਚਾਹੀਦਾ, ਉਹ ਇਹ ਚੀਜ਼ਾਂ ਚੰਗੀਆਂ, ਜਾਂ ਅਸੀਂ ਬੈਟਰ ਐਜੂਕੇਸ਼ਨ ਕਿਵੇਂ ਦੇਵਣ, ਇਹ ਚੀਜ਼ਾਂ ਲਿਜਾਣੀਆਂ ਚਾਹੀਦੀਆਂ। ਰਾਜਪੂਤ ਡਾਕਟਰ ਭੈਮ ਰਾਜਪੂਤ, ਇਹਨਾਂ ਨੇ ਗੱਲ ਕੀਤੀ ਹੈ ਵੀ ਕੁੜੀਆਂ ਦੇ ਨਤੀਜੇ ਬੜੇ ਬੈਟਰ ਆਏ ਆ ਸਾਰੀਆਂ, ਜੇ ਅਸੀਂ ਸਾਰੇ ਅਦਾਰਿਆਂ ਦੀ ਗੱਲ ਕਰੀਏ, ਉਹਨਾਂ ਕੁੜੀਆਂ ਨੂੰ ਅੱਗੇ ਵਧਣ ਤੋਂ ਕੋਈ ਰੋਕਣ ਦੀ ਕੋਸ਼ਿਸ਼ ਕਰ ਰਿਹਾ, ਜਾਂ ਸਿਰਫ ਅਸੀਂ ਉਸ ਨਜ਼ਰ ਨਾਲ ਉਸ ਪੂਰੇ ਮੁੱਦੇ ਨੂੰ ਦੇਖ ਰਹੇ ਹਾਂ? ਦੇਖੋ ਜੀ, ਨਾ ਤਾਂ ਮੈਂ ਸਿਆਸਤ ਦੀ ਗੱਲ ਕਰਾਂਗੀ ਅਤੇ ਨਾ ਮੈਂ ਕੋਈ ਹੋਰ ਦਾਇਰੇ ਦੀ ਗੱਲ ਕਰਾਂਗੀ। ਮੈਂ ਤਾਂ ਮੇਰਾ ਤਾਂ ਸਿੱਧਾ ਜਿਹਾ ਇੱਕ ਸਵਾਲ ਹੈ ਵੀ ਇਹ ਕੁੜੀਆਂ ਦੀ ਹੱਕਾਂ ਦੀ ਗੱਲ ਹੈ, ਉਹਨਾਂ ਨੂੰ ਮਿਲਣੇ ਚਾਹੀਦੇ ਹੈ ਔਰ ਇਹੋ ਜਿਹੇ ਫਰਮਾਨ ਜਾਰੀ ਨਹੀਂ ਹੋਣੇ ਚਾਹੀਦੇ, ਬਲਕਿ ਚਾਹੇ ਉਹ ਸਰਕਾਰ ਹੈ ਚਾਹੇ ਸਮਾਜ ਹੈ, ਉਹਨਾਂ ਨੂੰ ਇਹ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਕਿਵੇਂ ਜਿਹੜੀ ਹੈ ਕੁੜੀਆਂ ਨੂੰ ਇੱਕ ਕੁੜੀਆਂ ਦੇ ਹੱਕਾਂ ਤੇ ਇੱਕ ਮਹਿਲਾ ਹੀ ਡਾਕਾ ਮਾਰ ਰਹੀ ਹੈ। ਮੈਡਮ, ਮੇਰਾ ਪਹਿਲਾ ਸਵਾਲ ਇਹ ਵੀ ਸੀ ਡਾਕਟਰ ਭੈਮ ਰਾਜਪੂਤ, ਮੈਂ ਸਵਾਲ ਕਰ ਰਿਹਾ ਸੀ ਜਦੋਂ ਕੁੜੀ ਪ੍ਰਧਾਨ ਬਣਦੀ ਹੈ, ਕੁੜੀ ਲੀਡਰ ਬਣਦੀ ਹੈ, ਉਹ ਕੁੜੀਆਂ ਲਈ ਕੀ ਕਰਦੀ ਹੈ? ਇੱਥੇ ਤਾਂ ਮਹਿਲਾ ਪ੍ਰਿੰਸੀਪਲ ਹੈ ਡਾਕਟਰ ਪਹਿਲਾਗਰ, ਇੱਥੇ ਮਹਿਲਾ ਪ੍ਰਿੰਸੀਪਲ ਡਾਕਟਰ ਭੈਮ ਰਾਜਪੂਤ, ਤੇ ਉਸ ਮਹਿਲਾ ਨੂੰ ਇਸੇ ਪਿੱਛੇ ਵਿਰੋਧ ਹੋ ਰਿਹਾ। ਜੇ ਕੋਈ ਇਹੋ ਜਿਹੀ, ਅਸੀਂ ਇੱਕ ਅਗਰ ਮਹਿਲਾ ਨੇ ਇਹੋ ਜਿਹੀ ਵਿਚਾਰਧਾਰਾ ਦੀ ਹੈ ਤੇ ਸਾਰਿਆਂ ਨੂੰ ਇੱਕੋ ਨਹੀਂ ਸਮਝਿਆ ਜਾਂਦਾ? ਡਾਕਟਰ ਪਹਿਲਾਗਰ ਦਾ ਆਖਰੀ ਕਮੈਂਟ ਮੈਨੂੰ ਤੁਹਾਡਾ ਚਾਹੀਦਾ ਹੈ। ਹਾਂਜੀ, ਮੇਰਾ ਪਹਿਲਾ ਸਵਾਲ ਸੀਗਾ, ਤੁਸੀਂ ਉਸ ਡਿਬੇਟ 'ਚ ਨਹੀਂ ਆਏ ਸੀਗੇ, ਕਿ ਇਹਨਾਂ ਮਹਿਲਾਵਾਂ ਨੂੰ, ਇਹਨਾਂ ਔਰਤਾਂ ਨੂੰ ਆਪਦੇ ਆਪ ਫੈਸਲੇ ਲੈਣ ਦਾ ਕੋਈ ਅਧਿਕਾਰ ਨਹੀਂ ਦਿੱਤਾ ਜਾ ਰਿਹਾ, ਇਹਨਾਂ 'ਤੇ ਫੈਸਲੇ ਥੋਪੇ ਜਾ ਰਹੇ ਆ। ਜਿਹੜੀ ਇਹ ਮਹਿਲਾ ਪ੍ਰਿੰਸੀਪਲ ਹੈਗੀ ਆ, ਇਹਨਾਂ 'ਤੇ ਵੀ ਕੋਈ ਫਰਮਾਨ ਦਿੱਤਾ ਹੋਊਗਾ ਨਾ ਕਿਸੇ ਨੇ ਵੀ ਤੁਸੀਂ ਇਹ ਫੈਸਲਾ? ਦੇਖੋ, ਮੈਂ ਇਹ ਫਰਮਾਨ ਤਾਂ ਹੁਣ ਸਰਕਾਰੀ ਤਾਂ ਹੋ ਨਹੀਂ ਸਕਦਾ, ਕਿਉਂਕਿ ਜੇ ਸਰਕਾਰੀ ਫਰਮਾਨ, ਤੁਸੀਂ ਉਹਨਾਂ ਨਿੱਜੀ ਜਾਣਦੇ ਹੋ ਨਾ, ਉਹਨਾਂ ਨਿੱਜੀ ਫੈਸਲਾ ਹੋ ਸਕਦਾ ਹੈ? ਮੈਂ ਨਿੱਜੀ ਚੰਗੀ ਤਰ੍ਹਾਂ ਜਾਣਦਾ, ਉਹਨਾਂ ਨਿੱਜੀ ਫੈਸਲਾ ਹੋ ਸਕਦਾ ਹੈ? ਹੋ ਸਕਦਾ, ਹੋ ਸਕਦਾ, ਹੋ ਸਕਦਾ ਹੈ, ਕਿਉਂਕਿ ਮੈਂ ਇੱਕ ਸਾਡੇ ਕੋਲ ਮੇਰੀ ਕੋਈ ਵਿਚਾਰਧਾਰਾ ਹੋਵੇ, ਹੋ ਸਕਦਾ ਮੈਂ ਉਹਨੂੰ, ਜੇ ਮੇਰੀ ਵਿਚਾਰਧਾਰਾ ਵੀ ਲੋਕ ਡੈਮੋਕਰੈਟਿਕ ਹੋਣੇ ਚਾਹੀਦੇ ਨੇ, ਲੋਕਾਂ ਨੂੰ ਰਾਈਟ ਮਿਲਣੇ ਚਾਹੀਦੇ ਨੇ, ਵੂਮੈਨ ਨੂੰ ਰਾਈਟ ਮਿਲਣੇ ਚਾਹੀਦੇ ਨੇ, ਬੱਚਿਆਂ ਨੂੰ ਰਾਈਟ ਮਿਲਣੇ ਚਾਹੀਦੇ ਨੇ, ਅਸੀਂ ਜਿਹੜੀਆਂ ਇੰਸਟੀਟਿਊਸ਼ਨਾਂ ਚਲਾ ਰਹੇ ਹਾਂ, ਮੈਂ ਯੂਨੀਵਰਸਿਟੀ 'ਚ ਕਿਹਾ ਸੀ ਯੂਨੀਵਰਸਿਟੀ ਇਜ਼ ਬੀਂਗ ਰਨ ਫਾਰ ਦੀ ਸਟੂਡੈਂਟ, ਇਫ ਦੀ ਸਟੂਡੈਂਟ ਇਜ਼ ਨੋਟ ਦੀ ਸੈਂਟਰ ਆਫ ਆਵਰ ਐਕਟੀਵਿਟੀ, ਦੈਨ ਵੀ ਸ਼ੁੱਡ ਕਲੋਜ਼ ਡਾਊਨ ਦਿਸ ਯੂਨੀਵਰਸਿਟੀ।
ਯੂਨੀਵਰਸਿਟੀ ਰਜਿਸਟਰ ਲਾਉਣ ਵਾਸਤੇ ਥੋੜਾ ਹੈ, ਯੂਨੀਵਰਸਿਟੀ ਬੱਚਿਆਂ ਨੂੰ ਸਹੂਲਤ ਦੇਣ ਵਾਸਤੇ ਹੈ, ਬੱਚਿਆਂ ਦਾ ਧਿਆਨ ਰੱਖਣ ਵਾਸਤੇ ਹੈ। ਇਹ ਕਾਲਜ ਜਿਹੜੇ ਸਰਕਾਰੀ ਮੈਡੀਕਲ ਕਾਲਜ, ਸਰਕਾਰੀ ਮੈਡੀਕਲ ਕਾਲਜ ਕਿੰਨੇ ਅੰਡਰ ਹੁੰਦੇ ਆ, ਕਿੰਨੇ ਅੰਡਰ ਹੁੰਦੇ ਆ? ਇਹ ਮੈਡੀਕਲ ਐਜੂਕੇਸ਼ਨ ਦੇ ਅੰਡਰ ਆਉਂਦੇ ਨੇ ਤੇ ਬ੍ਰਹਮਿੰਦਰਾ ਜੀ ਉਹਦੇ ਮਿਨਿਸਟਰ ਨੇ, ਅੱਜ ਕੱਲ੍ਹ ਹੈਲਥ ਦੇ ਮੈਡੀਕਲ ਜੀ ਦੋਵਾਂ ਦੇ ਨੇ। ਹਾਂ ਤੇ ਸਰਕਾਰ ਕੀ ਕਰ ਰਹੀ ਹੈ? ਦੋਵੇਂ ਕਾਲਜਾਂ 'ਚ ਨਾ ਫਰੀਦਕੋਟ ਕੋਈ ਡਰੈਸ ਕੋਡ ਹੈ, ਨਾ ਪਟਿਆਲੇ, ਨਾ ਪਿਛਲੇ 50-60 ਸਾਲਾਂ 'ਚ ਹੋਇਆ ਤੇ ਇਹ ਜਿਹੜਾ ਡਰੈਸ ਕੋਡ ਹੈ ਪ੍ਰਿੰਸੀਪਲ ਦੇ। ਸਰਕਾਰ ਨੂੰ ਕੋਈ ਕਾਰਵਾਈ ਕਰਨੀ ਚਾਹੀਦੀ ਹੈ ਤੇ ਡਟ ਕਰ, ਬਿਲਕੁਲ ਕਰਨੀ ਚਾਹੀਦੀ ਹੈ, ਬਿਲਕੁਲ ਕਰਨੀ ਚਾਹੀਦੀ ਹੈ। ਤੁਸੀਂ ਇਹ ਜਵਾਬ ਦਿਓ ਫੜਾ, ਸਰਕਾਰ ਕੀ ਕਾਰਵਾਈ ਕਰੂ? ਬਿਲਕੁਲ ਜੀ, ਇਹਨੂੰ ਵਾਪਸ ਕਰਾਵਾਂਗੇ। ਨਿੰਦ ਕੇ ਪਾਸੇ ਹੋ ਜਾਓਗੇ? ਨਾ ਨਾ, ਨਿੰਦ ਕੇ ਨਹੀਂ, ਕਾਰਵਾਈ ਹੁਣ ਤੱਕ ਕੀਤੀ ਹੈ ਤੁਸੀਂ? ਵਾਪਸ ਕਰਾਵਾਂਗੇ, ਮੁੱਦਾ ਤਾਂ ਅੱਜ ਸਾਹਮਣੇ ਆਇਆ, ਇਹਨੂੰ ਵਾਪਸ ਕਰਾਵਾਂਗੇ। ਅੱਜ ਕਿਉਂ ਸਾਹਮਣੇ ਆਇਆ? ਇਹ 25 ਤਰੀਕ ਦਾ ਨਿਕਲਿਆ ਹੋਇਆ ਦਸਤਰੀ ਹੁਕਮ, ਇੱਕ 50 ਸਾਰਾ ਰਿਕਾਰਡ ਆ, ਪੜੋ ਤੁਹਾਡੇ ਡਾਇਰੀ ਨੰਬਰ ਲਿਖਿਆ ਹੋਇਆ, ਪੜੋ ਮੇਰੇ ਨੌਲੇਜ ਤਾਂ ਅੱਜ ਆਇਆ। ਹਾਂ, ਕਾਰਵਾਈ ਹੋਊਗੀ? ਬਿਲਕੁਲ, ਇਹ ਹੁਕਮ ਵਾਪਸ ਹੋਣਗੇ, ਲਾਜ਼ਮੀ ਹੋਣ। ਚਲੋ, ਬਹੁਤ ਧੰਨਵਾਦ ਡਾਕਟਰ ਤਾਰਾ ਸਿੰਘ ਤੁਹਾਡਾ, ਡਾਕਟਰ ਪਹਿਲਾ ਗਰਗ ਤੁਹਾਡਾ, ਡਾਕਟਰ ਪ੍ਰੇਮ ਰਾਜਪੂਤ ਤੁਹਾਡਾ, ਲਵਨੀ ਠਾਕੁਰ ਤੁਹਾਡਾ, ਸਾਰੇ ਮਾਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਕੁੜੀਆਂ ਨੂੰ ਮੁੰਡਿਆਂ ਦੇ ਬਰਾਬਰ ਹੱਕ ਕਿਉਂ ਨਹੀਂ, ਕੁੜੀਆਂ ਕਿੱਥੇ ਕੈਦ ਨੇ? ਤੁਸੀਂ ਇਸ ਚਰਚਾ ਦੇ ਵਿੱਚ ਬਹੁਤ ਚੀਜ਼ਾਂ ਦੇਖ ਲਈਆਂ ਹੋਣਗੀਆਂ, ਕੁੜੀਆਂ ਨੂੰ ਕੌਣ ਕੈਦ ਕਰ ਰਿਹਾ ਜਾਂ ਇਹ ਕੈਦ ਹੈ ਜਿਹੜੀ ਉਹ ਕਿਉਂ ਦਿਖਾਈ ਜਾ ਰਹੀ ਹੈ? ਕਿਉਂਕਿ ਕੁੜੀਆਂ ਆਪਦੇ ਹੱਕ ਨਾ ਮੰਗਣ ਲੱਗ ਪੈਣ, ਅਤੇ ਕੁੜੀਆਂ ਆਪਦੇ ਹੱਕ ਮੰਗਣਗੀਆਂ ਅਤੇ ਅਸੀਂ ਉਹਨਾਂ ਕੁੜੀਆਂ ਦੇ ਨਾਲ ਖੜਾਂਗੇ ਜਿਹੜੀਆਂ ਕੁੜੀਆਂ ਆਵਾਜ਼ ਚੁੱਕਣੀਆਂ, ਕਿਉਂਕਿ ਆਵਾਜ਼ ਚੁੱਕਣੀ ਪਵੇਗੀ, ਨਹੀਂ ਤਾਂ ਇਹ ਸਿਆਸਤ ਹੈ ਤੁਹਾਨੂੰ ਉਲਝਾ ਕੇ ਰੱਖ ਦੇਵੇਗੀ, ਕਿਉਂਕਿ ਤੁਸੀਂ ਮੁੱਦਿਆਂ ਦੀ ਗੱਲ ਨਾ ਕਰ ਸਕੋ। ਪਰ ਅਸੀਂ ਮੁੱਦਿਆਂ ਦੀ ਗੱਲ ਵੀ ਕਰਾਂਗੇ। ਇਸ ਮੈਡੀਕਲ ਕਾਲਜ ਦੇ ਵਿੱਚ ਜਿਹੜੀਆਂ ਉਨਤਾਈਆਂ ਮੈਂ ਫਿਰ ਦੁਬਾਰਾ ਕਹਿ ਰਿਹਾ, ਉਹ ਤੁਹਾਨੂੰ ਇਕੱਲੀ ਇਕੱਲੀ ਰਿਪੋਰਟ ਆਪਣੇ ਅਸੀਂ ਨਿਊਜ਼ ਬੁਲੇਟਿਨ ਵਿੱਚ ਦਿਖਾਵਾਂਗੇ ਜ਼ਰੂਰ।